छत्ती में पंजाबी अदबी संगत लैके मैं सुमीनास महाजर हाँ तो हमेशा वांगू अपने परौणिया और अपने मित्रों दोस्तों जी आया कर अच साडे हिस्सा नज़म विच क्योंकि पहला साडा सैशन हिस्सा नज़म का होएगा और उदे विच अज नज़म पेश करनगे जनाब तलहा बिन सुहेल जी ते मैं उन्हां दा इंट्रोडक्शन करवा देनी है। ते एक होर गल मैं शुरू करन तो पहले करना चाहनी है, जावेद बूटा जी साडे पुराने संगी और संगत दे पुराने साडे मित्र ने, अजकल वह बीमार ने, उन्हां लई साडियां बहुत दुआवां ने। ते उन्हां ने डाहां प्राइज जिहड़ा है उहदे विच उन्हां दी किताब चौलां दी बुरकी नूं डाहां प्राइज मिलिया है, तो वह साढ़े लिए बड़ी माण की गल है कि साढ़े संगती ने, पुराने दोस्त मित्र ने और पंजाबी प्यारे ने, उन्होंने बहुत मुबारक और संगत सारी संगत वालों सारे मित्रों वालों उन्होंने ढेर मुबारक और साढ़े लिए बड़ी माण की गल है। और इनू इस किताब न चौलों की बुरकी तरिंजन वालों जिन्हों जुबैर साहब चला रहे हैं उन्हें छापिया किताब, तो ये भी बड़े माण की गल है साढ़े सारे पंजाबी प्यारियों। ते अज दी नज़म जिहड़ी है वो तलहा जी साढ़े नवे लिखारी ने, पंजाबी प्यारे ने, अपनी माँ बोली नाल बहुत प्यार करते ने और उन्होंने पंजाबी नज़म और गज़ल अपनी माँ बोली च उन्होंने शुरू की है। तो बावल नगर के रिहायशी ने उत्थे रहिंदे ने, ते तिब दे शोबे नाल तिब दे शोबे दे नाल इन्हां दा वाह पैंदा है ताल्लुक है इन्हां दा। ते अज अपनी नज़म पेश करनगे, बड़ा सोहना लिखते ने ते जी तलहा जी, तलहा बिन सुहेल जी। मेरे ख्याल डिस्कनेक्ट हो गए ने। हाँ जी लगता है डिस्कनेक्ट हो गए ने। सिमरन जी इथे ना जो उन्होंने पहले दे ओ आ गए नहीं आए। सिमरन जी ने ज्वाइन कर लिया जी आया नु सिमरन जी। हाँ जी सिमरन जी जी आया नु हाँ जी आज आफताब जी जी आया नु बहुत अच्छा लगा जी। हाँ जी अफरोज दे नाम तो तुसी बैठे हो। हाँ जी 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 मैं अफरोज दे नाम ते ओ बेटे नु क्या से मैं क्या मन खोल दे ते ओ, मैं ऑनलाइन है, बड़ी खुशी हुई और तानू वेख के और मित्रा नू वेख के और बड़ा अच्छा महसूस कर रहा मैं। बहुत शुक्रिया जी, बहुत शुक्रिया जी। ते साड़ी नज़म असी स्टार्ट ते कर बहुत शुक्रिया जी। स्टार्ट ते असी कर लिया लेकिन साडे तलहा जी मन लगदा है हो गए ने डिस्कनेक्ट। ਅਸੀਂ ਮੇਰੇ ਖਿਆਲ ਚ ਸਿਮਰਨ ਜੀ ਨੂੰ ਰਿਕੁਐਸਟ ਕਰ ਲੈਣੇ। ਸਿਮਰਨ ਜੀ ਆਵਾਜ਼ ਆ ਰਹੀ ਹੈ? ਉਹਨਾਂ ਨੂੰ ਕਹੋ ਅਨਮਿਊਟ ਕਰਨ ਨਾ ਆਪਣੇ ਆਪ ਨੂੰ। ਸਿਮਰਨ ਜੀ ਆਪਣੇ ਆਪ ਨੂੰ ਮਿਊਟ ਕਰੋ। नहीं आवाज नहीं आ रही। आवाज नहीं आ रही असल नाम। हेलो हां सिमरन जी। हां जी हां जी आवाज आवाज आ रही है सिमरन जी। हां जी हां जी हां जी मैं एयरफोन चेंज करके देखदा शायद उन्हां दी प्रॉब्लम हो।
ਜੀ ਉਹ ਤਲਾ ਜੀ ਜਿਹੜੇ ਨੇ ਨਾ ਉਹਨਾਂ ਦਾ ਕਨੈਕਸ਼ਨ ਨਹੀਂ ਕਨੈਕਟ ਨਹੀਂ ਕਰ ਰਹੇ ਜੀ ਤਲਾ ਜੀ ਚਲੋ ਤਲਾ ਜੀ ਇਹ ਟਰਾਈ ਮਾਰਦੇ ਰਹਿਣ ਟਰਾਈ ਕਰਦੇ ਰਹਿਣ ਅਸੀਂ ਸਿਮਰਨ ਜੀ ਨੂੰ ਕਹਿੰਦੇ ਮੈਂ ਕਿ ਅਗਰ ਰੈਡੀ ਨੇ ਤੇ ਹਾਂਜੀ ਹਾਂ ਤਲਾ ਜੀ ਆਏ ਨੇ ਤੇ ਆ ਤੇ ਗਏ ਨੇ ਉਹ ਤਾਂ ਆਪਣਾ ਦਰਵਾਜ਼ਾ ਫਿਰ ਖੁੱਲਾ ਰਹਿਣ ਦੇ ਹਾਂ ਹਾਂਜੀ ਮੇਰੀ ਆਵਾਜ਼ ਆ ਰਹੀ ਹੈ ਤਲਾ ਜੀ ਤਲਾ ਜੀ ਦਾ ਜਗ੍ਹਾ ਕਿਉਂ ਤਲਾ ਹਾਂਜੀ ਤਲਾ ਜੀ ਜੀ ਮੈਮ ਸੌਰੀ ਨੈਟ ਦਾ ਇਸ਼ੂ ਸੀ ਇਸ ਵਜ੍ਹਾ ਤੋਂ ਕਨੈਕਟ ਨਹੀਂ ਹੋ ਰਿਹਾ ਸੀ ਹਾਂ ਨਹੀਂ ਕੋਈ ਗੱਲ ਨਹੀਂ ਅੱਜ ਮਸਲਾ ਹੋ ਰਿਹਾ ਚਲੋ ਤੁਸੀਂ ਆਪਣੀ ਨਜ਼ਮ ਹਾਂਜੀ ਸ਼ੁਰੂ ਕਰੋ ਜੀ ਨਜ਼ਮ ਦਾ ਸਰਨਾਵਾ ਹੈ ਇੱਕ ਪਰਛਾਵਾਂ ਹਾਂਜੀ ਥੋੜੀ ਜਿਹੀ ਉੱਚੀ ਆਵਾਜ਼ ਕਰਨਾ ਜ਼ਰਾ ਆਵਾਜ਼ ਸਾਫ ਆਏ ਤਾਂ ਕਿ ਔਰ ਆਹਿਸਤਾ ਆਹਿਸਤਾ ਪੜ੍ਹਨਾ ਹੈ ਕਈ ਦਿਨਾਂ ਤੋਂ ਇੱਕ ਪਰਛਾਵਾਂ ਪਿੱਛਾ ਕਰਦਾ ਫਿਰਦਾ ਹੈ ਕੁਝ ਲਿਖਾਂ ਤੇ ਅੱਖਰਾਂ ਅੰਦਰ ਉਹ ਪਰਛਾਵਾਂ ਦਿਸਦਾ ਹੈ ਕੁਝ ਸੋਚਾਂ ਤੇ ਸੋਚਾਂ ਉੱਤੇ ਉਹ ਪਰਛਾਵਾਂ ਹੱਸਦਾ ਹੈ ਉਹਦੇ ਨੇੜੇ ਜਦ ਮੈਂ ਹੋਵਾਂ ਦੂਰੋਂ ਮੈਥੋਂ ਨੱਸਦਾ ਹੈ ਕਿਸਦਾ ਹੈ ਤੇ ਕੀ ਚਾਹੁੰਦਾ ਹੈ ਖੁੱਲ ਕੇ ਸਾਵੇਂ ਆਉਂਦਾ ਕਿਉਂ ਨਹੀਂ ਆਪਣਾ ਆਪ ਵਖਾਉਂਦਾ ਕਿਉਂ ਨਹੀਂ ਜੀ ਬਹੁਤ ਸ਼ੁਕਰੀਆ ਬਹੁਤ ਅੱਛੇ ਬਹੁਤ ਸ਼ੁਕਰੀਆ ਬਹੁਤ ਅੱਛੀ ਜੀ ਬਹੁਤ ਬਹੁਤ ਅੱਛੀ ਮੇਰੇ ਖਿਆਲ ਇੱਕ ਵਾਰੀ ਦੁਬਾਰਾ ਇਹਨੂੰ ਫਿਰ ਪੜ੍ਹ ਦਿਓ ਥੋੜਾ ਜਿਹਾ ਹਾਂਜੀ ਠੀਕ ਹੈ ਹਾਂਜੀ ਤਲਾ ਜੀ ਇੱਕ ਵਾਰੀ ਫਿਰ ਪੜ੍ਹ ਦਿਓ ਕਈ ਦਿਨਾਂ ਤੋਂ ਇੱਕ ਪਰਛਾਵਾਂ ਪਿੱਛਾ ਕਰਦਾ ਫਿਰਦਾ ਹੈ ਕੁਝ ਲਿਖਾਂ ਤੇ ਅੱਖਰਾਂ ਅੰਦਰ ਉਹ ਪਰਛਾਵਾਂ ਦਿਸਦਾ ਹੈ ਕੁਝ ਸੋਚਾਂ ਤੇ ਸੋਚਾਂ ਉੱਤੇ ਉਹ ਪਰਛਾਵਾਂ ਹੱਸਦਾ ਹੈ ਉਹਦੇ ਨੇੜੇ ਜਦ ਮੈਂ ਹੋਵਾਂ ਦੂਰੋਂ ਮੈਥੋਂ ਨੱਸਦਾ ਹੈ ਕਿਸਦਾ ਹੈ ਤੇ ਕੀ ਚਾਹੁੰਦਾ ਹੈ ਖੁੱਲ ਕੇ ਸਾਵੇਂ ਆਉਂਦਾ ਕਿਉਂ ਨਹੀਂ ਆਪਣਾ ਆਪ ਵਖਾਉਂਦਾ ਕਿਉਂ ਨਹੀਂ ਜੀ ਬਹੁਤ ਸ਼ੁਕਰੀਆ ਬਹੁਤ ਸੋਹਣਾ ਮੈਂ ਗੱਲ ਸ਼ੁਰੂ ਕਰਾਂ ਜੀ ਜੀ ਗੱਲ ਕਰੋ ਬਿਲਕੁਲ ਗੁਰਦਾਸ ਜੀ ਇਹ ਮੈਨੂੰ ਇਹ ਸੁਣ ਕੇ ਏਦਾਂ ਲੱਗਾ ਕਿ ਆਪਣਾ ਜਿਹੜਾ ਖੌਫ ਹੁੰਦਾ ਆਪਣੇ ਡਰ ਹੁੰਦਾ ਆਪਣੇ ਆਪ ਤੋਂ ਹੀ ਪਹਿਲਾਂ ਇਹ ਮਨ ਦਾ ਖੌਫ ਮਨ ਦਾ ਡਰ ਜਿਹੜਾ ਹੁੰਦਾ ਜਦ ਆਪਾਂ ਉਤੋਂ ਉੱਤੇ ਆਪਾਂ ਕੰਟਰੋਲ ਪਾ ਲੈਂਦੇ ਹਾਂ ਉਦੋਂ ਫਿਰ ਪਰਛਾਵਾਂ ਨੱਠ ਜਾਂਦਾ ਮੋਹਰੇ ਨਹੀਂ ਆਉਂਦਾ ਜਿੰਨਾ ਚਿਰ ਆਪਣੇ ਮਨ ਤੇ ਆਪਣੀਆਂ ਸੋਚਾਂ ਨੂੰ ਆਪਣੇ ਤੇ ਕਾਬੂ ਨਹੀਂ ਕਰਦੇ ਹੈਗੇ ਓਨਾ ਚਿਰ ਅੱਗੇ ਪਿੱਛੇ ਘੁੰਮਦਾ ਰਹਿੰਦਾ ਮੈਨੂੰ ਇਹ ਲੱਗਾ ਇਸ ਨਜ਼ਮ ਚੋਂ ਇਸ ਲੇਖ ਚੋਂ ਕਿ ਇਹ ਕੰਟਰੋਲ ਆਪਣੀ ਸੋਚਾਂ ਤੇ ਆਪਣੇ ਖੌਫ ਤੇ ਆਪਣੀ ਸਾਈਕੋਲੋਜੀ ਤੇ ਆਪਣੀ ਮਾਇੰਡ ਤੇ ਕੰਟਰੋਲ ਕਰਨਾ ਤੇ ਕਿਸ ਤਰੀਕੇ ਨਾਲ ਕਰ ਸਕਦੇ ਹਾਂ ਤੇ ਜਦ ਕੰਟਰੋਲ ਕਰ ਲਿਆ ਫਿਰ ਪਰਛਾਵਾਂ ਇੱਧਰ ਉੱਧਰ ਹੋ ਜਾਂਦਾ ਇਹ ਸੋਚਾਂ ਦੂਰ ਹੋ ਜਾਂਦੀਆਂ ਸੋਚਾਂ ਤੇ ਕੰਟਰੋਲ ਕਰਨ ਦਾ ਮੈਨੂੰ ਲੱਗਾ ਇਹਦੇ ਵਿੱਚ ਬਸ ਇੰਨਾ ਕਹਿਣਾ ਸੀ ਬਹੁਤ ਸ਼ੁਕਰੀਆ ਗੁਰਦਾਸ ਜੀ ਜੀ ਮੈਂ ਵੀ ਕੁਝ ਕਹਿਣਾ ਚਾਹਨੀ ਹਾਂ ਜੀ ਜ਼ਰੂਰ ਅਗਰ ਕੋਈ ਹੋਰ ਹਾਂਜੀ ਅਗਰ ਕੋਈ ਹੋਰ ਹੈ ਉਸ ਤੋਂ ਪਹਿਲੇ ਮੈਂ ਫਿਰ ਨਹੀਂ ਤੇ ਮੈਂ ਕੁਝ ਕਹਿਣਾ ਚਾਹਨੀ ਹਾਂ ਹੋਰ ਕੋਈ ਹੈ ਵੇ ਜਿਨ੍ਹਾਂ ਨੇ ਸਾਡੇ ਤੋਂ ਤੁਸੀਂ ਕਰੋ ਗੱਲ ਹਾਂਜੀ ਮੇਰੇ ਖਿਆਲ ਦੇ ਵਿੱਚ ਇਹ ਪਰਛਾਵਾਂ ਪਿੱਛਾ ਕਰਦਾ ਬਹੁਤ ਹੀ ਵੱਖਰਾ ਇੱਕ ਯੂਨੀਕ ਖਿਆਲ ਹੈ ਸਭ ਤੋਂ ਪਹਿਲੇ ਤੇ ਇਹ ਵੇ ਕਿ ਪਰਛਾਵਾਂ ਕੀ ਹੈ ਮੈਨੂੰ ਇੰਝ ਲੱਗਦਾ ਕਿ ਪਰਛਾਵਾਂ ਜਿਹੜਾ ਹੈ ਸਾਡਾ ਪਰਤੋ ਹੈ ਜਾਂ ਵਰਤੋ ਹੈ ਜਾਂ ਇਹਨੂੰ ਅਸੀਂ ਹਮਜ਼ਾਦ ਵੀ ਕਹਿ ਸਕਦੇ ਹਾਂ ਜਿਹਨੂੰ ਅੰਗਰੇਜ਼ੀ ਵਿੱਚ ਸਪਿਰਿਟ ਵੀ ਕਹਿੰਦੇ ਹਾਂ ਜਾਂ ਸਾਡੀ ਪਰਛਾਈ ਜਿਹੜੀ ਨੈਗੇਟਿਵ ਵੀ ਹੈ ਤੇ ਪੋਜ਼ਿਟਿਵ ਦੋਵੇਂ ਜਿਵੇਂ ਫਰਿਸ਼ਤਾ ਤੇ ਸ਼ੈਤਾਨ ਜਾਂ ਵਾਇਸ ਤੇ ਵਰਚੂ ਜਾਂ ਸਾਡਾ ਦੂਸਰਾ ਰੁੱਖ ਜਾਂ ਸਾਡਾ ਅਸਲ ਜਿਹੜਾ ਸਾਡੇ ਅੰਦਰ ਵਸਦਾ ਹੈ ਅਸੀਂ ਜਦੋਂ ਉਹਨੂੰ ਵੇਖਣਾ ਚਾਹੁੰਦੇ ਹਾਂ ਉਹ ਸਾਹਮਣੇ ਆ ਖਲੋਂਦਾ ਹੈ
ਤੇ ਜਦੋਂ ਚਾਹੁੰਦੀ ਹੈ ਉਹ ਓਲੇ ਚ ਹੋ ਜਾਂਦਾ ਹੈ ਜਾਂ ਲੁਕ ਜਾਂਦਾ ਹੈ। ਮੈਂ ਸਮਝਦੀ ਹੈ ਕਿ ਜਿਹੜਾ ਪਰਛਾਵਾਂ ਹੈ ਉਹ ਸਾਡੇ ਚੰਗੇ ਤੇ ਭੈੜੇ ਦੋਵਾਂ ਦਾ ਹਿੱਸੇਦਾਰ। ਜਿਸ ਤਰ੍ਹਾਂ ਹੁਣੇ ਉਹਨਾਂ ਨੇ ਗੁਰਦਾਸ ਸਾਹਿਬ ਨੇ ਕਿਹਾ ਕਿ ਖੌਫ ਹੈ, ਇਹ ਸਾਡੇ ਅੰਦਰ ਦਾ ਹੀ ਖੌਫ ਹੈ। ਅਸੀਂ ਆਪਣੇ ਪਰਛਾਵੇਂ ਕੋਲ ਹੀ ਤੇ ਡਰਨੇ ਹੈ, ਉਹਨੂੰ ਸਾਹਮਣੇ ਨਹੀਂ ਆਉਣ ਦੇਣਾ ਚਾਹੁੰਦੇ ਕਿਉਂਕਿ ਉਹ ਸਾਨੂੰ ਪਛਾਣਦਾ ਹੈ। ਜਦੋਂ ਵੀ ਅਸੀਂ ਆਪਣਾ ਨਿਤਾਰਾ ਕਰਨਾ ਚਾਹੁੰਦੇ ਹਾਂ ਤੇ ਉਹ ਸਾਡੇ ਸਾਹਮਣੇ ਆ ਖਲੋਂਦਾ ਹੈ। ਕਦੀ ਉਹ ਸਾਨੂੰ ਚੰਗਾ ਲੱਗਦਾ ਹੈ ਤੇ ਉਹ ਸਾਡੇ ਕੋਲ ਆ ਜਾਂਦਾ ਹੈ, ਤੇ ਜਦੋਂ ਸਾਨੂੰ ਉਹ ਤੋਂ ਡਰ ਆਉਂਦਾ ਹੈ ਤੇ ਉਹ ਦੂਰ ਹੋ ਜਾਂਦਾ ਹੈ। ਦਰਅਸਲ ਇਹ ਹਿਊਮਨ ਸਾਈਕੋਲੋਜੀ ਜਾਂ ਹਿਊਮਨ ਫਿਲੋਸਫੀ ਹੈ ਕਿ ਪਰਛਾਵਾਂ ਪਰਛਾਈ ਸਾਡੇ ਨਾਲ ਨਾਲ ਹੀ ਟੁੱਟਦੇ ਨੇ, ਨਾਲ ਨਾਲ ਹੀ ਉਹ ਟੁੱਟਦਾ ਹੈ। ਤੇ ਇਹ ਕੋਨਸੈਪਟ ਜਿਹੜਾ ਬਹੁਤ ਸੋਹਣਾ ਹੈ, ਨੇੜੇ ਆਉਣ ਦਾ ਕੋਨਸੈਪਟ ਖਾਸ ਤੌਰ ਤੇ ਮੈਨੂੰ ਇਹਨਾਂ ਦਾ ਬਹੁਤ ਸੋਹਣਾ ਲੱਗਿਆ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਉਹ ਸਾਹਮਣੇ ਕਿਉਂ ਨਹੀਂ ਆਉਂਦਾ ਜਾਂ ਜਦੋਂ ਉਹ ਮੈਂ ਉਹਨੂੰ ਨੇੜੇ ਆਉਣਾ ਚਾਹੁੰਦਾ ਹੈ ਤੇ ਉਹ ਦੂਰ ਹੋ ਜਾਂਦਾ ਹੈ। ਕਿ ਦੇਖੋ ਜਦੋਂ ਵੀ ਪਰਛਾਈ ਦਾ ਵੀ ਇਹ ਕੋਨਸੈਪਟ ਹੈ ਕਿ ਉਹ ਜਦੋਂ ਵੀ ਸਾਡੇ ਨਾਲ ਨਾਲ ਟੁੱਟਦੀ ਹੈ ਲੇਕਿਨ ਇੱਕ ਟਾਈਮ ਤੇ ਉਹ ਇੱਕ ਹੀ ਹੋ ਜਾਂਦੀ ਹੈ। ਉਹ ਇੱਕ ਟਾਈਮ ਤੇ ਪਰਛਾਈ ਸਾਡੇ ਨਾਲ ਆ ਖਲੋਂਦੀ ਹੈ। ਤੇ ਇਹਦਾ ਮੈਨੂੰ ਬਹੁਤ ਸੋਹਣਾ ਲੱਗਿਆ ਇਹਨਾਂ ਦਾ ਕੋਨਸੈਪਟ, ਔਰ ਯੂਨੀਕ ਕੋਨਸੈਪਟ ਹੈ। ਉਰਦੂ ਵਿੱਚ ਅਸੀਂ ਇਹਨੂੰ ਅਸੀਂ ਬਹੁਤ ਦੇਖਦੇ ਹਾਂ ਸਾਏ ਨੂੰ, ਜਿਸ ਤਰ੍ਹਾਂ ਉਰਦੂ ਦਾ ਇੱਕ ਸ਼ੇਰ ਹੈ, ਸਾਥ ਚਲਨੇ ਕੋ ਚਲੇ ਥੇ ਸਭੀ ਦੋਸਤ ਲੇਕਿਨ ਮੇਰੀ ਮੰਜ਼ਿਲ ਤੱਕ ਕਾ ਸਾਥੀ ਮੇਰਾ ਸਾਇਆ ਨਿਕਲਾ। ਤੇ ਇਹ ਜਿਹੜਾ ਸਾਏ ਦਾ ਜਾਂ ਪਰਛਾਈ ਦਾ ਕੋਨਸੈਪਟ ਹੈ ਇਹ ਬੜਾ ਹੀ ਖੂਬਸੂਰਤ ਯੂਨੀਕ ਹੈ, ਔਰ ਮੈਨੂੰ ਤੇ ਇਹਨਾਂ ਦਾ ਕੋਨਸੈਪਟ ਬਹੁਤ ਪਸੰਦ ਆਇਆ, ਔਰ ਮੈਂ ਇਹਨਾਂ ਨੂੰ ਕਹਿੰਦੀ ਐਪਰੀਸ਼ੀਏਟ ਕਰਨੀ ਔਰ ਕਹਿੰਦੀ ਹਾਂ ਕਿ ਤੁਸੀਂ ਹੋਰ ਲਿਖੋ, ਤੁਹਾਡੀ ਕੋਨਸੈਪਟ ਤੁਹਾਡਾ ਬਹੁਤ ਅੱਛਾ ਹੈ ਔਰ ਲਿਖਦੇ ਰਹੋ। ਔਰ ਪੰਜਾਬੀ ਦੇ ਵਿੱਚ ਤੇ ਪਰਛਾਵੇਂ ਦਾ ਕੋਨਸੈਪਟ ਮੈਨੂੰ ਬਹੁਤ ਯੂਨੀਕ ਲੱਗਾ, ਬਹੁਤ ਘੱਟ ਹੈ, ਇਹਦੇ ਤੇ ਘੱਟ ਲਿਖਿਆ ਗਿਆ ਜੀ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਤਲਤ ਜੀ, ਬੜਾ ਤੁਸੀਂ ਖੁੱਲ ਕੇ ਅਨਾਲਿਸਿਸ ਕੀਤਾ ਹੈ ਤਲਤ ਜੀ ਦੀ ਨਜ਼ਰ ਤੇ। ਜੀ ਹੋਰ ਸਾਡੇ ਕੋਈ ਹੋਰ ਦੋਸਤ ਗੱਲ ਕਰਨਾ ਚਾਹੁੰਦੇ? ਸਾਈਕੋਲੋਜੀ ਦੇ ਵਿੱਚ ਜਿਹੜਾ ਨਹੀਂ ਆਲਟਰ ਈਗੋ ਕਹਿੰਦੇ ਨੇ, ਜਿਹਨੂੰ ਉਰਦੂ ਚ ਹਮਰਾਜ ਕਹਿੰਦੇ ਨੇ, ਜਿਹੜਾ ਤੁਹਾਡੇ ਨਾਲ ਹੁੰਦਾ। ਲੇਕਿਨ ਸਾਡੇ ਪੰਜਾਬੀ ਚ ਬੜੀ ਸੋਹਣੀ ਇੱਕ ਗੱਲ ਕੀਤੀ ਬਾਬਾ ਬੁੱਲੇ ਸ਼ਾਹ ਨੇ, ਮੇਰੀ ਬੁੱਕਲ ਦੇ ਵਿੱਚ ਚੋਰ ਨੀ। ਇਹ ਕੋਈ ਬੁੱਕਲ ਦਾ ਚੋਰ ਹੈ, ਮੈਨੂੰ ਇਸ ਤਰ੍ਹਾਂ ਦੀ ਕੋਈ ਗੱਲ ਲੱਗਦੀ ਹੈ। ਤੇ ਜਿਹਨੂੰ ਬੰਦਾ ਲੱਭਦਾ ਵੀ ਹੈ, ਜਿਹਦੇ ਨਾਲ ਲੜਦਾ ਵੀ ਹੈ, ਜਿਹੜਾ ਉਹਦਾ ਆਪ ਵੀ ਹੈ, ਲੁਕਿਆ ਵੀ ਹੋਇਆ, ਉਹਦੇ ਨਾਲ ਝੂਠ ਵੀ ਬੋਲਦਾ, ਉਹਦੇ ਨਾਲ ਸੱਚ ਵੀ ਬੋਲਦਾ, ਇਸ ਤਰ੍ਹਾਂ ਦੀ ਪਰਛਾਵਾਂ ਰੀਅਲ ਤੇ ਹੁੰਦਾ ਨਹੀਂ, ਸ਼ੈਡੋ ਹੁੰਦਾ, ਉਹ ਅਸਲ ਦਾ ਪਰਤੋ ਹੁੰਦਾ। ਤੇ ਲੇਕਿਨ ਅੱਛੀ ਹੈ, ਸਾਈਕੋਲੋਜੀਕਲੀ ਸਾਈਕੋਲੋਜੀਕਲ ਪੋਇਮ ਹੈ, ਔਰ ਸੈਲਫ ਜਿਹੜਾ ਬੰਦੇ ਦਾ ਆਪਾ ਹੈ ਉਹਦੇ ਉੱਤੇ ਹੈ, ਅੱਛੀ ਹੈ। ਮੇਰੇ ਖਿਆਲ ਦੇ ਹਾਂਜੀ ਮੇਰੇ ਖਿਆਲ ਦੇ ਮੇਰੇ ਖਿਆਲ ਦੇ ਵਿੱਚ ਸਰ ਤੁਸੀਂ ਮੇਰੇ ਤੋਂ ਬਾਤ ਕਰਨਾ, ਤੁਸੀਂ ਵੱਡੇ ਹੋ ਜਾਂ ਮੈਂ ਨਹੀਂ ਬੋਲਦਾ, ਤੁਸੀਂ ਐਂ ਤੇ ਬੋਲੋ। ਡਾਕਟਰ ਸਾਹਿਬ ਨੇ ਪਹਿਲੇ ਗੱਲ ਸ਼ੁਰੂ ਕੀਤੀ ਸੀ, ਚਲੋ ਮੈਂ ਫਿਰ ਨਹੀਂ ਬੋਲ। ਠੀਕ ਠੀਕ ਤੁਸੀਂ ਬਾਤ। ਮੇਰੇ ਖਿਆਲ ਦੇ ਵਿੱਚ ਇਸ ਨਜ਼ਮ ਦੇ ਵਿੱਚ ਜਿਹੜਾ ਪਰਛਾਵਾਂ ਹੈ ਉਹ ਬੰਦੇ ਦੀ ਲੁਕੀ ਹੋਈ ਕ੍ਰੀਏਟਿਵ ਫੋਰਸ ਹੈ। ਇਸੇ ਵਾਸਤੇ ਉਹ ਜਦੋਂ ਨਜ਼ਮਾਂ ਲਿਖਦਾ ਹੈ ਤੇ ਉਹ ਉਹਦੇ ਵਿੱਚ ਜ਼ਾਹਰ ਹੋ ਜਾਂਦਾ ਹੈ। ਕ੍ਰੀਏਟਿਵ ਰਾਈਟਿੰਗ ਜਦੋਂ ਦਾ ਜ਼ਿਕਰ ਨਜ਼ਮ ਵਿੱਚ ਜਿੱਥੇ ਹੁੰਦਾ ਹੈ ਉੱਥੇ ਉਹ ਜ਼ਾਹਰ ਹੋ ਜਾਂਦਾ ਹੈ। ਫਿਰ ਇਹ ਹੈ ਕਿ ਜਦੋਂ ਅਕਲੀ ਦਲੀਲਾਂ ਦੀ ਪੱਧਰ ਦੇ ਉੱਤੇ ਦੇਖਦਾ ਹੈ ਤੇ ਉਹ ਹੋਈ ਕ੍ਰੀਏਟਿਵ ਜਿਹੜੀ ਕ੍ਰੀਏਟਿਵਿਟੀ ਦੀ ਜਿਹੜੀ ਇੰਪਲਸ ਹੈ ਉਹ ਉਸ ਲਾਜਿਕ ਦੇ ਨਾਲ ਉਸ ਲਾਜਿਕ ਦੇ ਦੇ ਵਿਚਕਾਰ ਜਿਹੜਾ ਉਹ ਪਹਾੜ ਪੈ ਜਾਂਦਾ ਹੈ, ਔਰ ਆਖਰ ਦੇ ਉੱਤੇ ਫਿਰ ਇਹ ਹੈ ਕਿ ਇਹ ਸਾਹਮਣੇ ਕਰੀਬ ਨਹੀਂ ਆ ਸਕਦਾ, ਇਹ ਸਾਹਮਣੇ ਆਉਣ ਦਾ ਇਹਦਾ ਕੋਈ ਤਸੱਵਰ ਨਹੀਂ ਹੈ, ਕਿਉਂਕਿ ਇਹ ਪੋਟੈਂਸ਼ੀਅਲ ਕ੍ਰੀਏਟਿਵਿਟੀ ਹੈ ਇਨਸਾਨ ਦੀ
ਜਿਹੜੀ ਕਿ ਜਿਹਦਾ ਕਿ ਇਹ ਇਸ ਨਜ਼ਮ ਦੇ ਵਿੱਚ ਜ਼ਿਕਰ ਹੋਇਆ ਹੈ। ਵੈਸੇ ਇਸ ਮੌਜੂ ਦੇ ਉੱਤੇ ਬਹੁਤ ਮੁਨੀਰ ਨਿਆਜ਼ੀ ਦੀਆਂ ਬਹੁਤ ਜ਼ਿਆਦਾ ਨਜ਼ਮਾਂ ਨੇ ਪਰਛਾਵੇਂ, ਔਰ ਪਰਛਾਵੇਂ ਦੀ ਜਿਹੜੀ ਅੱਗਾ ਪਿੱਛਾ ਹੈ ਉਹਦੇ ਬਾਰੇ 'ਚ ਮੁਨੀਰ ਨਿਆਜ਼ੀ ਦੀਆਂ ਕਾਫੀ ਨਜ਼ਮਾਂ ਨੇ, ਔਰ ਇਹ ਨਜ਼ਮ ਵੀ ਉਸੇ ਟ੍ਰੈਡੀਸ਼ਨ ਦੇ ਵਿੱਚ ਮੈਨੂੰ ਦਿਸੀ ਹੈ। ਨਜ਼ਮ ਅੱਛੀ ਹੈ, ਔਰ ਸਭ ਤੋਂ ਅੱਛੀ ਇਹਦੀ ਲਾਈਨ ਉਹ ਹੈਗੀ ਹੈ ਦੂਸਰੀ ਲਾਈਨ, ਜਿਹੜੀ ਕਿ ਕੀ ਹੈ ਜੀ, ਤੁਸੀਂ ਪੜ੍ਹਿਆ ਸੀ ਲਿਖਤਾਂ ਵਿੱਚ ਪਰਛਾਵਾਂ, ਹਾਂਜੀ ਕੁਝ ਲਿਖਾਂ ਤੇ ਅੱਖਰਾਂ ਦੇ ਵਿੱਚ ਉਹ ਪਰਛਾਵਾਂ ਦਿਸਦਾ ਹੈ। ਇਹ ਦੇਖੋ ਨਾ, ਕੁਝ ਲਿਖਾਂ ਤੇ ਅੱਖਰਾਂ ਦੇ ਵਿੱਚ ਉਹ ਪਰਛਾਵਾਂ ਦਿਸਦਾ ਹੈ, ਜਿਹੜੇ ਅੱਖਰ ਉਗੜਦੇ ਨੇ ਉਹ ਉਸ ਕ੍ਰੀਏਟਿਵਿਟੀ ਦੀ ਐਕਸਟਰਨਲ ਫਾਰਮ ਬਣਦੇ ਨੇ, ਜਿਹੜੇ ਕਿ ਜਿਹਨੂੰ ਕਿ ਤੁਸੀਂ ਪਿੰਨ ਪੁਆਇੰਟ ਨਹੀਂ ਕਰ ਸਕਦੇ ਕਿ ਇਹ ਖਿਆਲ ਕਿੱਥੋਂ ਆ ਗਿਆ ਮੇਰੇ ਜ਼ਿਹਨ ਦੇ ਵਿੱਚ। ਬਸ ਮੈਂ ਤੇ ਮੇਰਾ ਤੇ ਉਹ ਖਿਆਲ ਹੈ ਕਿ ਇਹ ਕ੍ਰੀਏਟਿਵ ਇੰਪਲਸ ਦੀ ਜੀ ਦੀ ਦਾ ਅਧਾਰ ਹੈ, ਔਰ ਇਸ ਤੋਂ ਵਿੱਚ ਇਸ ਬਾਰੇ 'ਚ ਪਹਿਲੇ ਮੁਨੀਰ ਨਿਆਜ਼ੀ ਦੀਆਂ ਕਾਫੀ ਪੰਜਾਬੀ ਦੀਆਂ ਨਜ਼ਮਾਂ ਹੈ ਨੇ ਇਹਦੇ ਵਿੱਚ। ਜੀ ਬਹੁਤ ਸ਼ੁਕਰੀਆ ਮਨਜ਼ੂਰ ਜੀ, ਬੜੀ ਸੋਹਣੀਆਂ ਗੱਲਾਂ ਕੀਤੀਆਂ ਤੁਸੀਂ। ਹੁਣ ਕੋਈ ਸਾਡੇ ਹੋਰ ਦੋਸਤ ਗੱਲ ਕਰਨਾ ਚਾਹਣ ਇਸ ਨਜ਼ਮ ਤੇ? ਮੇਰੇ ਕੋਲ ਗੌਰ ਸਾਹਿਬ ਕਹਿ ਰਹੇ ਸੀ, ਔਰ ਬਹੁਤ ਬਾਅਦ ਫਿਰ ਮੈਨੂੰ ਵੀ ਇੱਕ ਮਿੰਟ ਚਾਹੀਦਾ ਹੈ। ਨਹੀਂ ਮੈਂ ਤੇ ਸਕਿਪ ਕਰ ਜਾਵਾਂਗਾ, ਡਾਕਟਰ ਸਾਹਿਬ ਤੋਂ ਤੇ ਜ਼ਬੈਰ ਸਾਹਿਬ ਤੋਂ ਬਾਅਦ ਇਹਨਾਂ ਸੀ ਬੋਲ ਸਕਦੇ ਤੇ ਤੁਸੀਂ ਕਰੋ ਅਮਰ ਸਾਹਿਬ। ਨਹੀਂ ਨਹੀਂ ਬੋਲੋ ਤੁਸੀਂ, ਕੋਈ ਐਸੀ ਗੱਲ ਨਹੀਂ ਹੈ ਗੌਰ ਜੀ। ਨਹੀਂ ਨਹੀਂ ਓਨੈਸਟਲੀ ਨੈਕਸਟ ਟਾਈਮ ਮੈਂ ਜ਼ਰਾ ਜਲਦੀ ਬੋਲਣਾ ਕਰਾਂਗਾ, ਇਹਦੇ ਨਲਾਇਕ ਬੰਦੇ ਨਾ ਅਸੀਂ ਪਹਿਲੇ ਬੋਲੀਏ ਕਰੀਏ ਤੇ ਬੰਦਿਆਂ ਨੂੰ ਜ਼ਰਾ ਬਾਅਦ 'ਚ ਮੌਕਾ ਦੇਣਾ ਚਾਹੀਦਾ। ਠੀਕ, ਤੁਸੀਂ ਕਿਉਂ ਆਪਣੇ ਆਪ ਨੂੰ ਨਲਾਇਕ ਸਮਝਦੇ ਹੋ? ਮਨਜ਼ੂਰ ਜੀ ਨੂੰ ਡਾਕਟਰ ਸਾਹਿਬ ਨੂੰ ਸੁਣ ਸੁਣ ਕੇ ਨਾ ਕੋਈ ਨਲਾਇਕ ਨਹੀਂ ਰਹੇਗਾ, ਕੋਈ ਨਲਾਇਕ ਨਹੀਂ ਹੈਗਾ। ਚਲੋ ਤੇ ਮਨਜ਼ੂਰ ਸਾਹਿਬ ਦੱਸਣਗੇ। ਨਹੀਂ ਮੇਰੇ ਮੇਰੇ ਹਿਸਾਬ ਚ ਤੇ ਸਾਰੇ ਮੇਰੇ ਨਾਲੋਂ ਸਿਆਣੇ ਨੇ। ਨਹੀਂ ਕਈ ਨਲਾਇਕ ਵੀ ਨੇ ਜੀ, ਸਰ ਸਰਜੇ ਸਿੰਘ ਤੇ ਨਾਇਕ ਨਲਾਇਕ, ਡਾਕਟਰ ਸਾਹਿਬ ਤੇ ਨਲਾਇਕ ਮਨਜ਼ੂਰ ਸਾਹਿਬ ਦੀ ਵਜ੍ਹਾ ਨਾਲ ਆਪਣੇ ਆਪ ਨੂੰ ਨਲਾਇਕ ਕਹਿ ਰਹੇ ਨੇ। ਹਾਂਜੀ ਮੈਂ ਆਪਣੇ ਆਪ ਨੂੰ ਨਲਾਇਕ ਕਹਿ ਰਹੇ ਹਾਂ, ਉਹ ਤੁਹਾਡੀ ਵਜ੍ਹਾ ਨਾਲ ਆਪਣੇ ਆਪ ਨੂੰ ਕਹਿ ਰਹੇ ਨੇ। ਹਾਂਜੀ ਚਲੋ ਮੈਂ ਫਿਰ ਤੁਹਾਡੀ ਗੱਲ ਕਰ ਰਿਹਾ ਜੀ। ਜੀ ਜੀ ਹਾਂਜੀ ਅਮਰ ਜੀ ਗੱਲ ਕਰੋ। ਹਾਂਜੀ ਦੇਖੋ ਜੀ, ਮੈਨੂੰ ਇਹ ਜਿਹੜੀ ਪੋਇਮ ਬੜੀ ਮਜ਼ੇਦਾਰ ਲੱਗੀ, ਬਹੁਤ ਸੋਹਣੀਆਂ ਫਲੋ ਦੇ ਵਿੱਚ ਲਾਈਨਾਂ ਜਾਂਦੀਆਂ ਨੇ, ਬੜਾ ਵੱਡਾ ਖਿਆਲ ਹੈ। ਪਰ ਇਹਦੇ ਵਿੱਚ ਤਿੰਨ ਚੀਜ਼ਾਂ ਨੇ, ਇੱਕ ਤਾਂ ਚੀਜ਼ਾਂ ਜਿਹੜੀਆਂ ਕਿ ਬਿਲਕੁਲ ਰੀਅਲ ਨੇ, ਜਿਹਨਾਂ ਤੁਸੀਂ ਟੱਚ ਕਰ ਸਕਦੇ ਹਾਂ, ਦੇਖ ਸਕਦੇ ਹਾਂ, ਰਿਐਲਿਟੀ ਦੀਆਂ ਚੀਜ਼ਾਂ, ਔਰ ਦੂਸਰੇ ਸਾਈਡ ਦੇ ਉੱਤੇ ਹੈਗੀਆਂ ਟੋਟਲੀ ਇਮੈਜਿਨਰੀ ਚੀਜ਼ਾਂ, ਖਿਆਲ ਸੋਚ, ਜਿਹਨਾਂ ਨੂੰ ਤੁਸੀਂ ਸੋਚ ਸਮਝ ਸਕਦੇ ਹੋ ਕਿ ਤੁਹਾਡੇ ਹੱਥ 'ਚ ਕੁਛ ਨਹੀਂ। ਜੋ ਪਰਛਾਵਾਂ ਆ ਉਹਨਾਂ ਉਹ ਇਹਨਾਂ ਦੋਵਾਂ ਐਕਸਟ੍ਰੀਮ ਦੇ ਵਿਚਕਾਰਲੀ ਗੱਲ ਹੈ। ਪਰਛਾਵਾਂ ਰੀਅਲ ਵੀ ਆ, ਹੁੰਦਾ ਵੀ ਆ, ਨਹੀਂ ਵੀ ਹੁੰਦਾ, ਉਹਨੂੰ ਤੁਸੀਂ ਫੜ ਵੀ ਨਹੀਂ ਸਕਦੇ, ਤੁਹਾਡਾ ਪਿੱਛਾ ਵੀ ਨਹੀਂ ਛੱਡਦਾ, ਔਰ ਨਜ਼ਰ ਵੀ ਨਹੀਂ ਆਉਂਦਾ। ਉਹ ਵਿਚਕਾਰਲੀ ਗੱਲ ਹੈ ਜਿਹੜੀ ਕਿ ਮੈਨੂੰ ਲੱਗੀ ਕਿ ਇਹ ਨਹੀਂ ਕਿ ਪਰਛਾਵੇਂ ਨਾਂ ਦੀ ਕੋਈ ਚੀਜ਼ ਨਹੀਂ, ਬਿਲਕੁਲ ਚੀਜ਼ ਹੈ ਪਰਛਾਵੇਂ ਨਾਂ ਦੀ, ਔਰ ਉਹਦਾ ਹੋਣਾ ਨਾ ਹੋਣਾ, ਡਿਸਅਪੀਅਰ ਹੋ ਜਾਣਾ, ਉਹ ਵਿਚਕਾਰਲੀ ਗੱਲ ਜਿਹੜੀ ਮੈਨੂੰ ਬੜੀ ਪਸੰਦ ਆਈ। ਇਹ ਜੋ ਪਰਛਾਵਾਂ ਇਹਨਾਂ ਨੇ ਰੈਫਰ ਕੀਤਾ, ਮੈਨੂੰ ਲੱਗਦਾ ਕਿ ਤੁਹਾਡੇ ਆਪਣੇ ਦਿਲ ਦੀਆਂ ਜਿਹੜੀਆਂ ਕੋਈ ਭਟਕਣਾਂ ਨੇ, ਜੇ ਤੁਹਾਡੇ ਖਿਆਲ ਨੇ ਜਾਂ ਕਨਫਿਊਜ਼ਨ ਤੁਹਾਡੇ ਦਿਲ ਦੇ ਅੰਦਰਲੀ ਹੈ, ਜਿਹੜਾ ਕਿ ਤੁਹਾਨੂੰ ਇਹ ਨਹੀਂ ਪਤਾ ਕਰਨ ਦਿੰਦੀ ਕਿ ਮੈਂ ਐਕਚੁਅਲੀ ਹੈ ਕੌਣ, ਵਟ ਐਮ ਆਈ, ਔਰ ਉਸ ਮਾਮਲੇ ਦੇ ਵਿੱਚ ਤੁਹਾਨੂੰ ਕਦੇ
कोई क्वेश्चन कभी कुछ ख्याल आना कभी नहीं ख्याल आना वो दिल की कन्फ्यूजन की गल मेरा ख्याल परछावा है पर ए, इस तरह परछावा की तरह ये रियल भी है अनरियल भी है दिसदा भी है और नहीं भी दिसदा पर तुहानूं हॉन्ट भी करता हमेशा है इन्नी क मैनूं ये विचकारली गल और बड़ा डिफरेंट आइडिया मैनूं लगा कि ये अनरियल चीज नहीं है रियल रियल मेहरबानी बहुत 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 शुक्रिया अमरजीत जी ते हां जी मेरे ख्याल से can I say something or did Aftab ji want to say something sorry you asked him देखो जी मैं जी Aftab इस नजमने वाले नाल जिहड़ी ये गल है करना चाहना है कि एक बिल्कुल ही नो डाउट के सवाले नाल पहले भी लिखा गया है जिस तरह मंजूर जी ने मनीर न्याजी साहब का हवाला दिता होर भी पोइट ने जिन्होंने किया लेकिन एक बहुत ही इन्हों की एक डूंगी नजम है जिन्हों मल्टी डायमेंशनली असं देखने हैं और देखना भी चाहिए है कि उन्होंने जो गल की है वह अपने अंदर की गल की और वो परछावें नाल उन्होंने रिलेट की है और आया क्यों रिलेट की है आया उन्होंने अंदर की जो सोच है क्या कुछ डगमगा रही है या वो कोई फ्लॉ है या वो अपने जो दिल की गल करना चाहते हैं वह भरपूर अंदाज नाल नहीं करना चाहते या उन्होंने कहना चाहते हैं लेकिन उन्होंने कन्वे नहीं कर पा रहा बंदा उस हवाले नाल जड़ा है कि उन्हां दी जात दे अंदर दी जड़ी गल है वो उन्हां नूं इस हवाले नाल देखदे ने नो डाउट के है परछावां रियल भी है अनरियल भी है लेकिन एक्सट्रैक्शन ते है किसी एक हद तक इहनूं इस हवाले नाल देखिए ते नो डाउट एक बहुत अच्छी नजर है बड़ा डूंगा ख्याल है और एप्रीशिएट कर रहा हूं बार अल्ले दे बारे अपना जुबैर साहब ने और मजीद साहब ने बड़ी एक भरवीं गल कीती है वो बहुत सोहनी ए नज़म दे ज़मरे च आंदी है और इन्हें अप्रीशिएट करना चाहिए बहुत शुक्रिया अफ्ताब जी ते can I oh, sorry can, can I just say it's not dungi baat डूंगी बहुत नहीं है लेकिन आई जस्ट वांटेड टू ऐड के बहुत सोना पोएम सी एंड माय फेवरेट लाइन वाज जब परछावां हंसता लाइक आई लव दैट क्योंकि देयर वाज अ प्लेफुलनेस टू इट एंड ए गेम खेल रहे हैं आई लव दैट एंड आई जस्ट लव द सिंपलिसिटी ऑफ इट बस ये कहना था थैंक यू चले मैं भी थोड़ा जम कह ही दिना हमजादे दुख की गल है ना कि वो शेर है ना कि मैं ख्याल हूँ किसी और का मुझे की करना है मैं ख्याल हूँ किसी और का मुझे सोचता कोई और है सरे आईना मेरा अक्स है पसे आईना कोई और है और मेरा ख्याल है कि उसे चीज ने इन्होंने अगे बताया कि की जाना मैं कौन बोलिया की जाना मैं कौन मैं टुरिया जंगल बेले नू हबल प्रीत नू नेड़े सी ते ओ ए पूरी उम्र ही है बंदे नू एक अमर साहब ने गल की ना कि एक कॉन्फ्लिक्ट बंदे च रहिंदा है कि वह की कर रहा है और मैं कौन हाँ जो मेरी सोच है वो जो मेरी थॉट्स ने जो मेरी जो जो मैं हाँ जो करना चाहना वह ही है जो शीशे च नज़र आ रहे हैं या जो मेरा साया नज़र आ रहा है वही चीज़ है और ये कॉन्फ्लिक्ट पूरी उम्र चलता रहता बंदे दे नाल हमेशा ही कन्वर्ट बड़ा मुश्किल होंगे जी बहुत शुक्रिया गौर जी बहुत शुक्रिया ते हुन काफी गलबात हो चुकी है असि अपने अगले पड़ाव वाल हुन चलने में कला जी बहुत शुक्रिया तुहाडा तुसी मजीद लिखते रहो ते हुन असि कहानी वाल आने में अज दी कहानी जेड़ी है वो सिमरन धलीवाल वो कहानी अपनी पेश करनगे सिमरन जी तरन तारन जमे ते एम ए पंजाबी ने ते बी एड ने और कॉलेज विच पढ़ा रहे ने ए बेसिकली कहानीकार ने बड़े वड्डे कहानीकार ने और इन्हां दियां जेड़े जेड़ियां कहानियां दियां किताबां ने उन्हां दे नां आस अजे बाकी है उस पल ते गोर कंडे उस पल जेड़ा इन्हां दा
कहानी दी जिहड़ी किताब है उहदा अंग्रेजी विच ते पंजाबी दोनों विच छपी है ते इस किताब नू उस पल नू डहा प्राइज भी मिल चुका है और इहदे अलावा होर भी कई इनामात इहनू मिल चुके ने। इहदे अलावा बाल कहानियां भी लिखते ने ते इहनां दीआं कहानियां जिहड़ियां ने उहनां ते कई ड्रामे भी हो चुके ने और फिल्म भी बन चुकी है ते उहनां नू असीं जी आयां नू कहने में बहुत शुक्रिया तुहाडे आण दा सिमरन जी तो संगत विच रलत करन दा ते हुण तुसीं अपनी कहानी जिहड़ी है उह असीं सुनना चाह रहे हैं जी सिमरन जी। मेरी आवाज आ रही है? हाँ जी आवाज तुहाडी आ रही है। शुक्रिया जी शुक्रिया ਜਵਾਹਰ ਜੀ ਇਹਨਾਂ ਦਾ ਧੰਨਵਾਦ ਜਿਹਨਾਂ ਨੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਈਵਨ ਮੈਨੂੰ ਹੁਣ ਵੀ ਉਹਨਾਂ ਨੇ ਕਾਲ ਕੀਤੀ ਇੱਕਦਮ ਵੀ ਤੁਸੀਂ ਜੁਆਇਨ ਕਰੋ ਮੈਨੂੰ ਪਤਾ ਹੀ ਨਹੀਂ ਸੀਗਾ ਲੱਗਿਆ ਸ਼ਾਇਦ ਮੇਰੇ ਕੋਲ ਕੋਈ ਇਨਫੋਰਮੇਸ਼ਨ ਹੋਣ ਤੋਂ ਬਾਅਦ ਅਤੇ ਚਲੋ ਖੈਰ ਜ਼ਿਆਦੀਆਂ ਗੱਲਾਂ ਵੱਲ ਨਾ ਜਾਂਦੇ ਹੋਏ ਮੈਂ ਕਹਾਣੀ ਸ਼ੁਰੂ ਕਰਨ ਲੱਗਿਆ ਸੀ ਨਵੀਂ ਇੱਕ ਕਹਾਣੀ ਕਿਤੇ ਸ਼ਬਦ ਨਹੀਂ ਹੋਈ ਅਜੇ ਚੌ ਕਦਮਾਂ ਦੀ ਵਾਟ ਚਾਰ ਕਦਮਾਂ ਦਾ ਜਿਹੜਾ ਪੈਂਡਾ ਵਾ ਉਹਦੇ ਨਾਲ ਜੁੜੀ ਗੱਲ ਕਿਹੜਾ ਪੈਂਡਾ ਵਾ ਕਹਾਣੀ ਤੁਸੀਂ ਆਵਾਜ਼ ਥੋੜੀ ਜਿਹੀ ਆਵਾਜ਼ ਤੁਹਾਡੀ ਥੋੜੀ ਜਿਹੀ ਘੱਟ ਆ ਰਹੀ ਹਲਕੀ ਆ ਰਹੀ ਹੈ ਥੋੜੀ ਜਿਹੀ ਅਗਰ ਸਹੀ ਕਰ ਲਓ ਤੇ ਹਾਂ ਮੈਂ ਥੋੜਾ ਉੱਚੀ ਬੋਲਦਾ ਠੀਕ ਹੈ ਜੀ ਮੈਂ ਕਹਾਣੀ ਸ਼ੁਰੂ ਕਰਨ ਲੱਗਿਆ ਜੀ ਅੱਜ ਉਹ ਫੇਰ ਉਦਾਸ ਸਨ ਤਾਂ ਹੀ ਤਾਂ ਮੁੜ ਇਕੱਠੇ ਬੈਠੇ ਸਨ ਗਮ ਭੁਲਾਉਣ ਲਈ ਉਦਾਸੀ ਵੇਲੇ ਉਹ ਇਕੱਠੇ ਹੁੰਦੇ ਉਹਨਾਂ ਦੀ ਗੂੜੀ ਰਿਸ਼ਤੇਦਾਰੀ ਸੀ ਉਹਨਾਂ ਦੀ ਗੂੜੀ ਦੋਸਤੀ ਸੀ ਦੋਵੇਂ ਇੱਕੋ ਜਿਹੇ ਸਨ ਦੋ ਗੱਲਾਂ ਕਰਕੇ ਇੱਕ ਤਾਂ ਉਮਰ ਦੇ ਪੱਖ ਤੋਂ ਦੂਜਾ ਦੋਵੇਂ ਔਰਤ ਵਿਹੋਣੇ ਸਨ ਦੋਨਾਂ ਦੀ ਜਵਾਨੀ ਇਕੱਲਿਆਂ ਹੀ ਬੀਤੀ ਸੀ ਦੋਵਾਂ ਦੀਆਂ ਘਰ ਵਾਲੀਆਂ ਅੱਧ ਵਿਚਾਲੇ ਸਾਥ ਛੱਡ ਗਈਆਂ ਸਨ ਦੋਵਾਂ ਨੇ ਘਰ ਤੋਰਿਆ ਬੱਚੇ ਪਾਲੇ ਬੱਚੇ ਹੁਣ ਵੱਡੇ ਸਨ ਆਪਣੇ ਆਪਣੇ ਆਰ ਪਰਿਵਾਰ ਵਾਲੇ ਦੋਨਾਂ ਦੇ ਹੀ ਪੋਤੇ ਪੋਤੀਆਂ ਸਨ ਹੁਣ ਦੋਵੇਂ ਉਮਰ ਦੇ ਪਿਛਲੇ ਢਲਾਣਾਂ ਦੇ ਸਨ ਇੱਕ ਸਾਲ ਹੋਰ ਸੀ ਉਹਨਾਂ ਦੋਨਾਂ ਵਿਚਾਲੇ ਉਹ ਸਾਂਝ ਸੀ ਦਾਰੂ ਦੀ ਸਾਂਝ ਉਹ ਜਦ ਵੀ ਇੱਕ ਦੂਜੇ ਦੇ ਆਉਂਦੇ ਜਾਂਦੇ ਪੀਣ ਬੈਠ ਜਾਂਦੇ ਦਾਰੂ ਤਾਂ ਉਹਨਾਂ ਲਈ ਬਹਾਨਾ ਸੀ ਦਾਰੂ ਸ਼ਰਾਬ ਡਰਿੰਕ ਦੀ ਗੱਲ ਸ਼ਾਇਦ ਇੱਧਰ ਦਾ ਜਿਹੜਾ ਸਾਡਾ ਥੋੜਾ ਭਾਸ਼ਾ ਦਾ ਹੋਵੇ ਫਿਰ ਉਹ ਗੱਲਾਂ ਕਰਦੇ ਬੀਤੇ ਤੀਹਾਂ ਸਾਲਾਂ ਦੀਆਂ ਗੱਲਾਂ ਹੰਢਾਈ ਕੱਲ੍ਹ ਦੀਆਂ ਗੱਲਾਂ ਲੰਘ ਕੇ ਵੇਲਿਆਂ ਦੀਆਂ ਗੱਲਾਂ ਉਸ ਪਲ ਨੂੰ ਬਸ ਦੋਸਤ ਹੁੰਦੇ ਉਂਝ ਉਹ ਰਿਸ਼ਤੇਦਾਰ ਸਨ ਗੂੜੀ ਰਿਸ਼ਤੇਦਾਰੀ ਸੀ ਉਹਨਾਂ ਦੀ ਪੀਣ ਬੈਠਦੇ ਤਾਂ ਦਿਲ ਦੀਆਂ ਪਰਤਾਂ ਖੋਲ ਲੈਂਦੇ ਕਿਉਂ ਲੱਗਦਾ ਜਿਵੇਂ ਉਹ ਗੱਲਾਂ ਕਰਨ ਲਈ ਪੀਂਦੇ ਹੋਣ ਢਿੱਡ ਫੋਲਣ ਲਈ ਪੀਂਦੇ ਹੋਣ ਉਂਝ ਕੌਣ ਸੁਣਦਾ ਸੀ ਉਹਨਾਂ ਨੂੰ ਭਾਂਤਿਆਂ ਦਾਰੂ ਕਿੱਥੋਂ ਲਿਆਇਆ ਵੜਦੀ ਜਾਂਦੀ ਹੈ ਤਾਂ ਅੰਦਰ ਜਗੀਰ ਸਿਆਂ ਦਾਰੂ ਨੇ ਕੀ ਵੱਢਣਾ ਹੁਣ ਆਪਾਂ ਨੂੰ ਥੋੜੀ ਪੀ ਪੀ ਸਾਰੀ ਉਮਰ ਗੱਲ ਤੇਰੀ ਸਹੀ ਆ ਡਰਾਮਾ ਦੇ ਡਰੰਮ ਖਾਲੀ ਕਰਤੇ ਜਗੀਰ ਤੋਂ ਬਹੁਤ ਪਿਛਾਂ ਚਲਿਆ ਜਾਂਦਾ ਗੱਲ ਦੀ ਕੜੀ ਜਵਾਨੀ ਨਾਲ ਜਾ ਜੋੜਦਾ ਭਾਨਸਿਆਂ ਭੈਣ ਤੇਰੀ ਜੋੜੀ ਸੀ ਉਦੋਂ ਤੇਰੇ ਹਰ ਗੇੜੇ ਮੁਰਗਾ ਬਣਦਾ ਸੀ ਕਿ ਨਹੀਂ ਉਹ ਵੀ ਵੇਖ ਲਾ ਵੇਲਾ ਸੀ ਸੱਚੀ ਗੱਲ ਆ ਭਾਊ ਤੇਰੀ ਬਾਪੂ ਵੀ ਮੰਜੇ ਤੇ ਪਿਆ ਹੀ ਆਖੀ ਜਾਂਦਾ ਹੁੰਦਾ ਸੀ ਅਖੇ ਬੂੜ ਚੰਦੀਆ ਪ੍ਰਾਹੁਣਾ ਆਇਆ ਸੇਵਾ ਪਾਣੀ ਫੁੱਲ ਕਰਿਓ ਮੁਰਗੇ ਤਾਂ ਬਹੁਤ ਰਹਿੰਦੇ ਸਰਦਾਰ ਸਾਹਿਬ ਗੱਲਾਂ ਤੋਂ ਲੱਗਦਾ ਦੋਵੇਂ ਵਿੱਚ ਹੁੰਦੇ ਕਈ ਵਾਰ ਪਿੱਛੇ ਚਲੇ ਜਾਂਦੇ ਵਸਦੇ ਰਸਤੇ ਬਾਗ ਪਰਿਵਾਰ ਵਿੱਚ ਵਿਆਹ ਵਰਗੇ ਮਾਹੌਲ ਵਿੱਚ ਉਹ ਮਾਹੌਲ ਵਿਆਹ ਵਰਗੇ ਮਾਹੌਲ ਵਿੱਚ ਜਿਸ ਨੂੰ ਉਹ ਰੱਜ ਕੇ ਮਾਣਦੇ ਅੱਧੀ ਅੱਧੀ ਰਾਤ ਇੱਕ ਗੱਲਾਂ ਦੀ ਲੜੀ ਨਾ ਟੁੱਟਦੀ ਉਹ ਗੱਲਾਂ ਕਰਨ ਲਈ ਤਾਂ ਪੀਂਦੇ ਸਨ ਉਹ ਯਾਰ ਸਨ ਤੇ ਰਿਸ਼ਤੇ ਵਜੋਂ ਭਾਲ ਆਪਣੇ ਪਰ ਹੁਣ ਰਿਸ਼ਤੇਦਾਰੀ ਦੂਜੇ ਨੰਬਰ ਤੇ ਹੋ ਗਈ ਸੀ ਯਾਰੀ ਪਹਿਲੇ ਨੰਬਰ ਤੇ ਕਦੇ ਕਦੇ ਪੀ ਕੇ ਉਦਾਸ ਤੋਂ
ਧੀਆਂ ਪੁੱਤਾਂ ਦੀਆਂ ਗੱਲਾਂ ਹੁੰਦੀਆਂ, ਉਹਨਾਂ ਦੀ ਲਾਪਰਵਾਹੀ ਦੀਆਂ ਗੱਲਾਂ, ਵੱਧ ਰਹੇ ਬੁਢਾਪੇ ਦੀਆਂ ਗੱਲਾਂ ਤੇ ਘਰ ਵਿੱਚ ਘੱਟ ਰਹੀ ਵਕਤ ਦੀਆਂ ਗੱਲਾਂ। 30 ਸਾਲ ਪਹਿਲਾਂ ਵਾਲੀਆਂ ਗੱਲਾਂ ਪਿੱਛੇ ਪੈ ਜਾਂਦੀਆਂ, ਬਣਦੇ ਮੁਰਗਿਆਂ ਦੀ ਗੱਲ ਉਹਨਾਂ ਨੂੰ ਵਿਸਰ ਜਾਂਦੀ। ਭਾਂਸਿਆਂ ਦੋ ਫੁਲਕੇ ਖਾਣੇ ਯਾਰ, ਕੋਈ ਹੱਸ ਕੇ ਫੜਾ ਦੇ ਭਾਵੇਂ ਛਿੱਤਰ ਤੇ ਧੜਕੇ ਫੜਾਵੇ। ਜਗੀਰ ਤੋਂ ਆਖਦਾ ਉਹਦੀ ਆਵਾਜ਼ ਕਿਤੇ ਡੂੰਘੇ ਥਾਂ ਨਿਕਲਦੀ। ਘਰ ਘਰ ਹੀ ਹੱਸਦਾ ਭਾਊ ਜੀ, ਘਰ ਘਰ ਹੀ ਭਾਂਸੋ ਜਿਵੇਂ ਹੋਰ ਡੂੰਘੇ ਥਾਂ ਉੱਪਰ ਜਾਂਦਾ। ਉਸ ਦਿਨ ਉਹ ਪੀ ਵੀ ਜਾਂਦੇ ਤੇ ਨਾਲ ਦੀ ਨਾਲ ਜਿਵੇਂ ਉੱਤਰੀ ਜਾਂਦੀ। ਉਸ ਦਿਨ ਉਹ ਕੋਈ ਹੋਰ ਗੱਲ ਨਾ ਕਰਦੇ, ਗੱਲਾਂ ਜਿਵੇਂ ਮੁੱਕ ਗਈਆਂ ਹੋਣ। ਦੋਨਾਂ ਵਿਚਾਲੇ 30 ਸਾਲਾਂ ਜਿਵੇਂ ਲੰਬੀ ਚੁੱਪ ਫੈਲ ਜਾਂਦੀ। ਠੇਕੇ ਵਾਲੇ ਪੈਸੇ ਫਿਰ ਕੋਲ ਰੱਖਦਾ, ਜਗੀਰ ਸਿਉਂ ਚੁੱਪ ਤੋੜਨ ਦਾ ਬਹਾਨਾ ਲੱਭਦਾ। ਉਹਨੇ ਆਖਿਆ ਰੋਂਦੀ ਕਿਉਂ, ਅਸੀਂ ਥਾਲੀ ਚ ਕੱਖ ਨਹੀਂ, ਇਸੇ ਗੱਲ ਦੀ ਤਾਂ ਲੜਾਈ ਆ। ਵੱਡੇ ਰੋਂਦੇ ਫਿਰਦੇ ਨੇ ਇਸ ਗੱਲ ਨੂੰ, ਪਹਿਲੇ ਨਿੱਕੇ ਨੂੰ ਸੁਣਾ ਦਿੱਤਾ। ਭਾਂਸੇ ਉਹਨੇ ਸੀਤ ਸਾਹ ਛੱਡਿਆ, ਠੰਡਾ ਸਾਹ ਛੱਡਿਆ। ਖਵਾਉਣਾ ਤੂੰ ਕੀ ਆ, ਨਿਆਣੇ ਪਾਲਜਨ ਹੋਰ ਥੋੜਾ, ਰੱਬ ਤਾਂ ਥੱਲੇ ਆ ਕੇ ਲੜਿਆ ਉਹਨਾਂ ਨਾਲ, ਜੇ ਭਲਾ ਇਹਨਾਂ ਆਗਿਆ ਕਰਨਾ ਹੋਵੇ ਫੇਰ ਕੀ ਬਣੇ। ਗੱਲ ਉਦਾਸੀ ਵੱਲ ਤੁਰ ਜਾਂਦੀ। ਆਸਰਾ ਇਹਨਾਂ ਕੀ ਬੰਨਾ ਪਾਊ, ਮੈਂ ਕਹਿੰਦਾ ਸ਼ਾਬਾਸ਼ੇ ਕੁੜੀ ਦੇ, ਜੇ ਬਾਹਰ ਛੱਡ ਕੇ ਨਾ ਜਾਵੇ, ਬੂਹਾ ਖੁੱਲ੍ਹਾ ਰਹੇ, ਨਿਆਣੇ ਤਾਂ ਰੋਲ ਪੁਲ ਕੇ ਪਾਲੀ ਜਾਣਗੇ। ਤੇ ਗੱਲ ਤੁਰਦੀ ਭਾਣਸਿਓ ਦੇ ਛੋਟੇ ਮੁੰਡੇ ਮੇਲੇ ਦੀ ਮੌਤ, ਉਹਦੀ ਵਹੁਟੀ ਤੇ ਨਿਆਣਿਆਂ 'ਤੇ ਆ ਜਾਂਦੀ। ਉਹ ਦੋਵੇਂ ਉਦਾਸ ਹੋ ਜਾਂਦੇ, ਗਲਾਸ ਭਰਦੇ, ਅੰਦਰ ਸੁੱਟਦੇ ਤੇ ਗੱਲ ਬਾਹਰ ਕੱਢਦੇ, ਮੇਲੇ ਦੀਆਂ ਗੱਲਾਂ ਛੇੜ ਲੈਂਦੇ। ਦੋ ਬੱਚੇ ਸੀ ਉਹਦੇ, ਇੱਕ 2.5 ਸਾਲ ਦਾ ਤੇ ਦੂਜਾ 5 ਦਾ ਹੋ ਚੜਿਆ ਸੀ। ਕਿਸੇ ਰਾਤ ਦਾਰੂ ਪੀ ਕੇ ਸੁੱਤਾ ਮੇਲਾ ਸਵੇਰੇ ਉੱਠਿਆ ਨਹੀਂ ਸੀ, ਭਾਂਸੇ ਉਹਦਾ ਜਿਵੇਂ ਲੱਕ ਟੁੱਟ ਗਿਆ ਹੋਵੇ। ਉਹ ਭੋ ਭਰ ਜਿੰਨੇ ਜਵਾਕਾਂ ਦੇ ਮੂੰਹ ਵੱਲ ਵੇਖ ਕੇ ਕਈ ਦਿਨ ਰੋਂਦਾ ਰਿਹਾ। ਭਾਂਸਿਓ ਦੇ ਸਿਰ ਹੁਣ ਪੋਤਰਿਆਂ ਦੀ ਜ਼ਿੰਮੇਵਾਰੀ ਸੀ। ਬੁੱਢੀ ਉਮਰੇ ਜਿਵੇਂ ਕਿਸੇ ਨੇ ਮੋਢਿਆਂ ਉੱਤੇ ਭਾਰੀ ਪੰਡ ਧਰ ਦਿੱਤੀ ਹੋਵੇ। ਇੱਕ ਵਾਰ ਤਾਂ ਉਹਦੀਆਂ ਲੱਤਾਂ ਕੰਬੀਆਂ, ਪਰ ਮੁੜ ਉਹ ਸੰਭਲ ਗਿਆ। ਥੋੜੀ ਜਿਹੀ ਜ਼ਮੀਨ ਦਾ ਮਾੜਾ ਚੰਗਾ ਠੇਕਾ ਆ ਜਾਂਦਾ, ਦੁੱਧ ਜੋਗੀ ਇੱਕ ਮੱਝ ਉਹਨੇ ਪਹਿਲਾਂ ਤੋਂ ਰੱਖੀ ਹੋਈ ਸੀ। ਔਖਾ ਸੌਖਾ ਪੱਠੇ ਵੱਢ ਲਿਆਉਂਦਾ, ਚੋਕਾ ਨੂੰਹ ਕਰ ਦਿੰਦੀ ਤੇ ਧਾਰ ਕੱਢ ਲੈਂਦੀ। ਜਿਵੇਂ ਕਿਵੇਂ ਭਾਣਸਿਓ ਇਸ ਉਖੜੀ ਜ਼ਿੰਮੇਦਾਰੀ ਦੀ ਗੱਡੀ ਨੂੰ ਖਿੱਚੀ ਜਾਂਦਾ ਸੀ। ਵੱਡਾ ਪੁੱਤ ਸੌਖਾ ਸੀ, ਆਪਣਾ ਕੰਮ ਕਾਰ ਕਰਦਾ, ਨਿਭਾਈ ਜਾਂਦਾ, ਪਰ ਬਾਪੂ ਨੂੰ ਮਿਲਦੇ ਪੈਸੇ ਉਹਨੂੰ ਵੀ ਰੜਕਦੇ ਸਨ। ਭਾਣਸਿਓ ਤੇ ਜਗੀਰ ਸਿਓ ਕਿਤੇ ਦੂਰ ਪਹੁੰਚ ਗਏ। ਨਸ਼ਾ ਟੁੱਟ ਗਿਆ, ਮਾਹੌਲ ਉਦਾਸ ਹੋ ਗਿਆ, ਦੋਵੇਂ ਚੁੱਪ ਹੋ ਗਏ। ਜਗੀਰ ਸਿਓ ਨੂੰ ਲੱਗਿਆ ਜਿਵੇਂ ਉਹਨੇ ਐਵੇਂ ਹੀ ਗੱਲ ਛੇੜ ਲਈ ਹੋਵੇ। ਉਹਨੇ ਮੁੜ ਮੋਟਾ ਸਾਰਾ ਪੈਗ ਬਣਾਇਆ, ਫੌਜੀ ਕੋਲੇ ਨਾ ਜਾ ਕੇ ਆਈਏ, ਕੀ ਕਹਿਣਾ ਹੈ? ਉਹਨੇ ਗੱਲ ਦਾ ਰੁੱਖ ਬਦਲ ਦਿੱਤਾ, ਚੱਲ ਬਦੋ ਕਹਿ, ਆਪਾਂ ਕਿਹੜਾ ਡੀਕਣਾ ਹੈ ਕਿਸੇ ਨੂੰ, ਲੱਤ ਦੇਵਾਂਗੇ ਸਕੂਟਰੀ ਨੂੰ ਤੇ ਆਓ ਜਾਵਾਂਗੇ, ਪੱਠਿਆਂ ਦਾ ਕਰ ਜਾਵਾਂਗੇ ਬੰਦੋਬਸਤ ਦਿਹਾੜੀ ਡੰਗ ਦਾ। ਭਾਂਸਿਓ ਸਾਰੇ ਵੀ ਉਹ ਸੋਚ ਗਿਆ, ਪਰ ਪਲ ਵਿੱਚ ਮਾਹੌਲ ਹਲਕਾ ਹੋ ਗਿਆ, ਦਾਰੂ ਫੇਰ ਚੜ੍ਹਨ ਲੱਗੀ। ਸੱਚਮੁੱਚ ਇਉਂ ਹੀ ਨਿਕਲਦੇ ਸਾਨੂੰ ਘਰ ਤੋਂ ਦੋਵੇਂ ਨੇੜੇ ਦੀਆਂ ਰਿਸ਼ਤੇਦਾਰੀਆਂ ਵਿੱਚ। ਭਾਂਸਿਓ ਸਕੂਟਰੀ ਚਲਾਉਂਦਾ, ਗੱਲਾਂ ਕਰਦੇ, ਉਹ ਪੈਂਡਾ ਤੈਅ ਕਰ ਲੈਂਦੇ, ਕੋਈ ਥਾਂ ਉਹਨਾਂ ਨੂੰ ਕਦੇ ਦੂਰ ਨਹੀਂ ਸੀ ਲੱਗੀ। ਉਹ ਜਿੱਥੇ ਵੀ ਜਾਂਦੇ ਭਾਂਸਿਓ ਬੇਪਰਵਾਹੀ ਨਾਲ ਆਖਦਾ, ਇੰਨੇ ਪੈਂਡੇ ਕੱਟ ਲੈ ਤਾਂ 4 ਕਦਮਾਂ ਦੀ ਵਾਟ ਹੈ। ਰਿਸ਼ਤੇਦਾਰੀਆਂ ਵਿੱਚ ਉਹਨਾਂ ਦੀ ਜੋਤੀ ਦੀਆਂ ਗੱਲਾਂ ਹੁੰਦੀਆਂ, ਜਿੱਥੇ ਜਾਂਦੇ ਇਕੱਠੇ ਜਾਂਦੇ, ਆਖਰ ਉਹ ਦੋਸਤ ਸਨ, ਉਹਨਾਂ ਦੀ ਦੋਸਤੀ ਦੀਆਂ ਗੱਲਾਂ ਹੁੰਦੀਆਂ। ਕਦੇ ਕਦੇ ਉਹ ਕਿਤੇ ਜਾਂਦੇ ਤਾਂ 2-2 ਦਿਨ ਮੁੜਦੇ ਨਾ, ਜਿੱਥੇ ਜਾਂਦੇ ਉੱਥੇ ਮਿਲ ਜਾਂਦੇ, ਝੜੀ ਲਗਾ ਕੇ ਬੈਠ ਜਾਂਦੇ, ਪੀਂਦੇ ਕਿਸੇ ਥਾਂ ਜਮ੍ਹਾਂ ਨਾ ਪੀਂਦੇ, ਅਖੰਡ ਪਾਠ ਭੋਗਾਂ ਤੇ ਬਾਬੇ ਮੂਹਰੇ ਬੈਠੇ ਰਾਤਾਂ ਕੱਢਦੇ, ਪਾਠੀਆਂ ਨੂੰ ਉਠਾਉਂਦੇ, ਚਾਹ ਬਣਾ ਕੇ ਪਿਆਉਂਦੇ, ਕਿਤੇ ਵੀ ਬੈਠਦੇ ਰੌਣਕ ਲਾ ਦਿੰਦੇ। ਭਾਂਸਿਓ ਨੂੰ ਕਈ ਪ੍ਰੀਤ ਕਿੱਸੇ ਜ਼ੁਬਾਨੀ ਯਾਦ ਸਨ, ਨਵੇਂ ਮੁੰਡਿਆਂ ਨੂੰ ਮਸਾਲੇ ਲਾ ਲਾ ਕੇ ਐਸੇ ਕਿੱਸੇ ਸੁਣਾਉਂਦਾ। ਕਦੇ ਕੋਈ ਚੁਟਕਲਾ ਛੇੜ ਲੈਂਦਾ, ਉਹ ਕਦੇ ਹੱਸਦੇ, ਕਦੇ ਉਦਾਸ ਹੁੰਦੇ, ਪਰ ਲੱਗਦਾ ਉਹ ਦੋਵੇਂ ਰੱਜ ਕੇ ਜਿਉਂਦੇ ਨੇ ਜ਼ਿੰਦਗੀ ਨੂੰ। ਦੋਵੇਂ ਧੁਰ ਅੰਦਰੋਂ ਉਦਾਸ ਸਨ,
पर फिर भी उदासी नूं अगे भजाई करदे। पांचो दा विआह तां जिवें हत्थी कीता सी दीदी उसने, छोटा सी घरवाली दा इक इक भरा, वह हफ्ता भर सहुरे बैठा रहा, कम धंधा करवाया, चढ़ के खुशियां मनाई, सारे शगन विहार किते, दिता लिया, तुरन वेले लड्डूआं की भज नाल सस ने वीड़ा टाकी, कुल लैण देण दे के तोरिया सी उन्होंने, उन्हें उसे घर पुत्तां वांग तीरा वरत्या सी सदा, कदे परौणे वांग किसे गल्लों रुसिया नहीं सी, कुछ कोई उचेच नहीं सी भाली, उहदी घरवाली चार भैणां सन, जदों कदे चार ही पिके जांदियां वेड़ा भर जांदा, चारों जवाइयां की सेवा होंदी, पांचों अगे पिछे भज्जा फिरदा, बाकी तीनों प्राणे प्राणे वड्डे सन, जगीर सों दे हाणियां वरता सी, मसां तीन चार साल वड्डा, उहदा यार वध साला घट, उहनां दे पिंडां नेड़े बाबे कबाइए शाह दा मेला लगदा, सरकसां आउंदियां, गायक जोड़ी धमाला पाउंदी, उह मेले जांदे, उहनां पिंडां विच पांचो दीआं कई ठारां सी, रात किते ना किते रुक ही जांदे, दारू पींदे, बकरे बनाउंदे, पल्लिआं नाल जवाकां लई मिठाई बज्जी हुंदी, उहनां ही पिंडां किसे पिंडों दा यार पाला ड्राइवर रहिंदा सी, उह दूरों नेड़ियों टीवियां लिया के लोकां नूं वेचदा, जदों कदे पाना उहदे कोल रात कट्टदा, उसदीआं गल्लां सुण टीवी लई उसदी हसरत जाग उठदी, उह गोपाले दीआं गल्लां गौर नाल सुणदा, उसकी कल्पना विच कोई तीवी मेलन लगती, वह मन विच कोई नक्श घड़न लगता, बुरी लम्मी उसके वेड़े विच होंदी, वह कदे पानी मंगदा, कदे रोटी, कदे आखदा सारे काम छड के आ मेरियां लत्तां, आराम नाल हथ लग पांसियों की पूरी थकान लह जाती, रता होर उत्ते नूं दबा, रता होर अखां मुंद बहुत कुछ जगीर तरह का, पर शायद रिश्ते की मर्यादा थी, दोहे कुछ ना बोलते, कह झक जाते, फिर भी दोवे एक दूजे दखा पढ़ लेंगे, उन्होंने अखा विच बहुत कुछ टुटता जुड़ता, घर मुड़ते तो दारू में डुब जाते, बोल के कुछ ना कहते, पर अखा सब कुछ दस दी, कोई सिख अखा विच रड़क रही होंगी, दोवें गोपाले दीआं गल्लां करदे, उस दीआं लियांदियां ते वेचियां जांदियां तीवियां दीआं गल्लां, तीवी दी भुख दीआं गल्लां, दोवें ना जावां की कल्पना कर जांदे हो, पर मर्यादा दी वलगन उलंघना होंदी, ते हुण उस सब नूं किन्ने वरे बीत गए सन, कपाहिए शाह दा मेला हुण वी भरदा सी, पर ਉਹ ਹੁਣ ਕਦੇ ਮੇਲੇ ਨਹੀਂ ਸਨ ਗਏ, ਸ਼ਾਇਦ ਹੁਣ ਬਹੁਤ ਕੁਝ ਬਦਲ ਚੁੱਕਿਆ ਸੀ, ਸ਼ਾਇਦ ਹੁਣ ਸਿੱਖ ਮਾਰ ਚੁੱਕੀ ਸੀ, ਪਰ ਫਿਰ ਵੀ ਕਦੇ ਅੰਦਰ ਕੁਝ ਜਾਗਦਾ, ਕੋਈ ਔਰਤ ਉਹਨਾਂ ਦੇ ਮੱਥੇ ਵਿੱਚ ਕਲਪਨਾ ਕਰ ਜਾਂਦੀ, ਉਹ ਆਨੇ ਬਹਾਨੇ ਔਰਤ ਦੀਆਂ ਗੱਲਾਂ ਕਰਦੇ, ਗੋਪਾਲੇ ਦੀਆਂ ਗੱਲਾਂ ਕਰਦੇ, ਉਹਦੇ ਕੋਲ ਜਾਂਦੇ ਵੀ, ਪਰ ਫਿਰ ਖਾਲੀ ਹੱਥ ਪਰਤਾਉਂਦੇ, ਕੋਲ ਹੁੰਦੀ बस मथे बिजली कल्पना जाया सी, वो दिन रेंद्या ही जमीन बैठ गए, पीवी जांदे उतरी जांदी, गल्लां करदे गल दी कोई तंद हथ ना आउंदी, उलझे जहे गवाचे जहे, एक गल छड़दे दूजी फड़ लेंदे, पर लगदा कोई भी गल उहदा कोलों हो नहीं सी रही, एवें किसे गल्लों ध्यान हटाने लई कोई आसरा भालदे हो, वरीना कदों करना है फिर समझ नहीं आउंदी, पौने तीन महीने ते करा दिंदे आ, जीरे वाले की आखदे ने, पांसियो अपने यार दी उदासी वंडनी चाहुंदा सी, कहना की आ पाऊ, वेखो की बनदा, जीसो नूं कुछ नहीं सी सुझ रहा, वह कुछ पल चुप रहा, फिर मुड़ कुछ मन विच आया, पांसियो नूं पुछण लगा, शीरे दा विआह मेले तो मगरों होया सी, उन्हें जिवें गल बदल लई एवें ही बिना मतलब दी गल छेड़ लई होवे, नहीं तो पहला किस दा विआह होया किस दा बाद विच इस गल नाल भला कोई फर्क पैंदा है, पांसियों सोचदा रहा, मन विच गिणती करदा रहा, फिर बोलिया,
अगड़ पिछड़ी हुए होने ने मेरे हिसाब ना दोवें मेले के विह गुआप गए। बड़ी दारू कढ़ी यार उदों जगीर सोने आख्या कढ़ी भी बड़ी तो पीती भी बड़ी आही जलिया के दिन सन भाव प्यो विह पहुंच गया मौल हल्का होया विह ही बदल गए भाऊ मेरा विह आया सी ना जदों तू वेख भी मैं उदों किते बाहर फिरता था साढ़े बुढ़ी बुढ़ी ने बुढ़े बुढ़ी ने आपे ही करता सी पक सारा हुण दे मुंडे कुड़ियां दे सौ पंगे ने तैनू हासे वाली गल सुणाउणा सूबा वाला रेडियो आया सी साढ़े दस विच वो एक बार खराब हो गया मैं घल दिता कोट साडी भूआ दा मुंडा मकैनिक सी इत्थों किते भाऊ बलदेव ते कोट गया शिंगारे चाचे दा मुंडा उहने इहनू फड़ा दिता ये साइकल दी रेल बना दिंदा सी उदों जवानी विच मैं भी ज्यों तुरिया है कोटों पिंड आ के मारी इन्हें ब्रेक वाजा सारा खिलरिया फिरता सी कबाड़ करके रखता सी इन्हें रेडियो का वो हत्था ते हथ मार के इन्नी जोर दी हसया कि परे फिरदा मेले का निक्का जिहा मुंडा उन्हां वल इउं वेखण लगा जिवें वो हैरान होवे कि एक पल पहला उदास बैठा उहदा दादा हुण अचानक इन्ना हस क्यों रहा है। वह हासिया पिछे कोई दुख लुका चाहता होगा समा समा समराथा भा ले रहा की हो गया की हो जाना किधर तुर जानी है गल बंदे कख नहीं पता ना वह कला रही ना बंदे रहे वो अपनी अपनी कहानी तो जी रहे थोड़ा रह गया समा समा समराथा भा मेरिया की हो जाना किधर तुर जानी है गल बंदे कख नहीं पता होंदा ना वह गल्ला रहियां ना वह बंदे रहे साले यार तेरी तू वेंदा रहा धुप्पे रोटियां पकाई जांदी हुंदी सी सारा दिन बाहर खेतां विच बंदे काम करदे हुंदे भी परौणे आके बैठ जांदे गैस चुल्हे कित्थे हुंदे सी उदों हुण आख नवीआं कुड़ियां नूं दो जीआं दीआं चार रोटियां नहीं पकदीआं इहनां तों भांसिओ ने भांसिओ दे अंदर कोई अपनी कहानी थी वो अपनी अपनी कहानी तो जी रहे सन अपनी अपनी कहानी उधेड़े जाते सिद्धों निकलता कुछ ना सवाए लीर दे न्याणिया बदले सब कुछ पिछे पा लिया पर हूँ अखीर की बाकी लगता ही खटिया ही किसी झूठे मूँह बात नहीं पुछती भांसे का गला भारी परे उन्हें गल भी तन होर जोड़ दी उदों कोई हीला किया हों दपाला चेत मन में घूम गया आपां लोका चारी मारी गई रोटी पकदी कीती हुंदी तां कोई तुरदी फिरदी दिसदी तां वेहड़े च लै दिल कानू छड़दा जट्टा फिर कि गल नहीं कोई पुछदा तां ना पुछे हुण मर थोड़ी जाना गाल कढ़ के जगीर सिंह ने जिवें अपने आप नूं हौला कर लिया दिल तां पाऊ की छड़ना हुण हुण तां पता नहीं बोले कोई अंदर चल पावा जगीर सिंह ने प्यासी वाली इशारा किया बिना कोई जवाब देखा उन्हें पैग पा दिता भांसिओ ने गलासी चुकी एक बार खाली कर दी उन्हें धुप्पड़ी जही आई मूह कौड़ा हो गया पर कड़कन उस जिंदगी तो वध कौड़ी नहीं सी लगी ना सी उस गल तो वध कौड़ी सी जो उसने इन्ने साल की भुगती सी जीरे वाले सच्चे ने अपनी थां पाऊ उन्हें अंदर डकी गल बाहर कढ दिती यही गल करन भाजू आया सी वीर सिंह गलाती हथ विच पड़ी अजे भी जमीन वाल नजरा गड्डी बैठा सी भांसिओ की गल सुन के उह तरब गया यार की आ ना तू जवाक गए तो बहुती ने भी चले जाना घर ही खत्म हो गई यार उन्होंने अचवी जही महसूस हुई पर कादे सिर से उन्होंने बिठा छेगा इतने बड़ी उम्र पई भाऊ अजे उदी मा प्यो दे ले जाना चाहते ने तो ले जा दे किते होर बिठाना चाहते ने तो खुशी नाल बिठाओ अपने वल वेखा खांदे फिरदे ना ठेडे तू अखा नीच गया तो फिर उन्होंने कौन आसरा नाले किसी का मूँह थोड़ी फड़ लेना लोग तो भी गल उड़ाउणगे भी बुढ़ा नूह नूं रखी बैठा करे भांसिओ चुप हो गया जगीर सिंह मूँह वल देखण लगा उन्हें पैग अंदर सुत्या
कौली विचों बची हुई दाल का कुलचा मूंह विच पाया वो तो भरिंगा डीकी जाते ने मेले का उदो मगरों करे कुछ अंदर की गंढ खुलन लगी सी करा दे भरीना घल दे वोटी ने कर दे कोई बंक पर कर लगे वड्डा दो तेनों रोटी हस के दवे भावा रोके दवे वो जो कर लगे सही कर लगे जिंदगी चौं कदम की वाड़ थोड़ा होंगी ये पैरा कल्या तो नहीं मुकदा यार होता कोई घपाला भी है नहीं जगीर सोने कसीस जही बच्ची दोवां दीआं अखां आपस विच मिलिया किन्नी ही देर दोवें चुप बैठे रहे चल पा फिर पैग संग्राम तो मगरों करा दिने वरीन ते मुड़ लम्मी चुप दोनों विचाले फैल गई। शुक्रिया जी। शुक्रिया सिमरन जी, कहानी थोड़ी लंबी हो गई जरा जी। हाँ जी हाँ जी, ये वैसे सब तो छोटी कहानी में पड़ी है जी। अच्छा अच्छा जी जी हाँ जी, ਅੱਛਾ ਵਿੱਚ ਡਿਸਟਰਬੈਂਸਿਸ ਆ ਰਹੀਆਂ ਸੀ ਥੋੜੀਆਂ ਜੀਆਂ, ਪਰ ਇਹ ਕੀ ਦੱਸ ਰਿਹਾ ਸੀ ਟਾਈਟਲ ਕੀ ਇਸ ਕਹਾਣੀ ਦਾ ਦੱਸਿਆ ਤੁਸੀਂ? ਚੌਂ ਕਦਮਾਂ ਦੀ ਵਾਟ। ਚੌਂ ਕਦਮਾਂ ਦੀ ਵਾਟ, ਅੱਛਾ ਜੀ ਬਹੁਤ ਵਧੀਆ, ਮੈਨੂੰ ਤਾਂ ਬਹੁਤ ਸੋਹਣੀ ਲੱਗੀ ਇਸ ਤਰ੍ਹਾਂ। ਹਾਂਜੀ ਕਰੋ ਕਮੈਂਟ ਸ਼ੁਰੂ ਹੀ। ਬਹੁਤ ਅੱਛੀ ਹੈ ਇਹਦੇ ਚ ਅਲਫਾਜ਼, ਔਰ ਜਿਹੜੀ ਉਹ ਰੈਤਲ ਬੈਤਲ ਦੀ ਜਿਹੜੀ ਲੈਂਗੁਏਜ ਇਸਤੇਮਾਲ ਕੀਤੀ ਹੈ ਨਾ, ਜ਼ਬਰਦਸਤ, ਬਹੁਤ ਅੱਛੀ। ਮੈਨੂੰ ਇਹ ਕਹਾਣੀ ਏਦਾਂ ਲੱਗੀ ਕਿ ਕਿਸੇ ਦੀ ਸੋਚ ਨਹੀਂ ਹੈ ਉਹਦੇ ਪਿਛੋਕੜ ਬਾਰੇ, ਉਹਦੇ ਪਛਤਾਵੇ ਬਾਰੇ। ਸ਼ਾਇਦ ਮੈਂ ਗਲਤ ਹੋਵਾਂ ਕਿ ਉਹਦੇ ਪਰਿਵਾਰ ਕਿੱਦਾਂ ਸੀ, ਕਿੱਥੇ ਚੱਲਿਆ। ਜਿੱਦਾਂ ਕਹਿੰਦੇ ਜੇ ਹੋਰ ਕਿਤੇ ਬਹਾਲ ਦੇਣ ਤਾਂ ਬਹਾਲ ਦੇਣ, ਉਹ ਚੱਲ ਜਾਊਗੀ। ਇਹ ਥੋੜੇ ਜਿਹੇ ਮਨ ਆਪਣੇ ਮਨ ਦੀਆਂ ਸੋਚਾਂ ਆ ਜਿਹੜੀਆਂ ਉਹਨੇ ਸਾਂਝੀਆਂ ਕੀਤੀਆਂ ਕਿ ਉਹ ਕਿੱਥੇ ਹੈ, ਕਿਹੜੀ ਸਥਿਤੀ ਹੋਣੀ ਆ ਤੇ ਕਿੱਥੇ ਜਾ ਰਿਹਾ। ਸ਼ਾਇਦ ਮੈਂ ਗਲਤ ਹੋਵਾਂ, ਮੈਨੂੰ ਇਹ ਸਮਝ ਲੱਗੀ ਕਹਾਣੀ ਦੀ ਉਹਦਾ। ਹਾਂਜੀ ਥੋੜੀ ਜਿਹੀ ਲੰਬੀ ਸੀਗੀ। कहानी जड़ी है ना, ओ जेस जेस आवाज नाल पढ़ी गई है ना, वो मेनू कहानी समझ नहीं आई। मतलब मैं पढ़ा तो फिर गल कर सकना है, इंज मैं गल नहीं कर सकता क्योंकि मेरी ग्रैस्प नहीं आई कहानी सुन दी वजह तो। Can we request for it to be sent to the group? Is that possible to read it? Because yes. I missed quite a lot of it. I missed, yeah, because of the interference. I'm so sorry. genuine problem si vich. ਲੇਕਿਨ ਇਹ ਹੈ ਕਿ ਉਹ ਅਗਰ ਤੁਸੀਂ ਕਹਾਣੀ ਸ਼ੇਅਰ ਕਰ ਦਿਓ ਗਰੁੱਪ 'ਚ ਤੇ ਅਸੀਂ ਫਿਰ ਪੜ੍ਹ ਲਾਂਗੇ ਉਹਨੂੰ। ਗੁਰਮੁਖੀ 'ਚ ਵੀ ਕਰ ਦਿਓਗੇ ਤਾਂ ਵੀ ਪੜ੍ਹ ਲਾਂਗੇ। ਹਾਂਜੀ ਹਾਂ ਬਿਲਕੁਲ, ਗੁਰਮੁਖੀ 'ਚ ਹੋ ਸਕਦੀ ਆ। ਦੋ ਦਿੱਕਤਾਂ ਨੇ, ਇੱਕ ਤਾਂ ਸਾਡਾ ਜਿਹੜਾ ਪਲੇਟਫਾਰਮ ਆ ਉਹ ਇੰਟਰਨੈਸ਼ਨਲ ਰਿਲੇਟਡ ਆ, ਇਹਦੇ 'ਚ ਕਈ ਵਾਰ ਹੈ ਨਾ ਪ੍ਰੋਬਲਮ ਆ ਜਾਂਦੀਆਂ। ਦੂਸਰਾ ਮੈਨੂੰ ਇਹ ਹਮੇਸ਼ਾ ਲੱਗਦਾ ਹੁੰਦਾ ਕਿ ਕਹਾਣੀ ਸੁਣਨ ਨਾਲੋਂ ਪੜ੍ਹਨ ਵਾਲੀ ਜਿੱਦਾਂ ਵੱਧਦਾ, ਔਰ ਖਾਸ ਤੌਰ 'ਤੇ ਜਿਹੜੀ ਨਵੀਂ ਪੰਜਾਬੀ ਕਹਾਣੀ ਆ ਉਹ ਥੋੜ੍ਹੀ ਜਿਹੀ ਕੰਪਲੀਕੇਟਡ ਵੀ ਆ, ਉਹ ਬਹੁਤ ਉਹਦਾ ਕਰਕੇ ਕਈ ਵਾਰ ਜਿਹੜਾ ਉਹ ਸੱਚਮੁੱਚ ਸੁਣ ਕੇ ਓਨੀ ਘੱਟ ਪਕੜ ਕਰ ਪਾਉਂਦੀ ਆ। ਨਹੀਂ ਇਹ ਤੁਹਾਡੀ ਗੱਲ ਸਹੀ ਹੈ ਕਿ ਨਵੀਂ ਕਹਾਣੀ ਪੜ੍ਹਨ ਵਾਲੀ ਬਹੁਤੀ ਹੁੰਦੀ ਹੈ। ਸਤਰਾਂ ਕੇ ਨਿਕਲਦੀਆਂ ਇਸ ਕਹਾਣੀ
ਤੇ ਇਹ ਮਾਜ਼ਰਫ ਦੇ ਨਾਲ ਸੁਣਾਈ ਵਾਕਈ ਨਹੀਂ ਹੈ ਡਿਸਟੋਰਸ਼ਨ ਬਹੁਤ ਸੀ ਜਿਹਦੀ ਵਜ੍ਹਾ ਨਾਲ ਕਹਾਣੀ ਤੇ ਬਹੁਤ ਸੋਹਣੀ ਸੀ ਲੇਕਿਨ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਮਿਸ ਹੋ ਗਈਆਂ ਅਸੀਂ ਉਹਨੂੰ ਸੁਣ ਨਹੀਂ ਸਕੇ ਕਹਾਣੀ ਤੇ ਬਹੁਤ ਅੱਛੀ ਸੀ ਲੇਕਿਨ ਬਾਕੀ ਡਿਸਟੋਰਸ਼ਨ ਦੀ ਵਜ੍ਹਾ ਨਾਲ ਔਰ ਨੈਟ ਦੀ ਕੁਛ ਪ੍ਰੋਬਲਮ ਦੀ ਵਜ੍ਹਾ ਨਾਲ ਨਹੀਂ ਸਮਝ ਆਈ ਬਹੁਤ ਮਾਜ਼ਰਤ ਹੈ ਮੇਰਾ ਖਿਆਲ ਹੈ ਕਿ ਇਹਨੂੰ ਕਹਾਣੀ ਨੂੰ ਤੁਸੀਂ ਗੁਰਮੁਖੀ ਦੇ ਵਿੱਚ ਹੀ ਜਿਹੜੀ ਟਾਈਪ ਕੀਤੀ ਹੈ ਉਹ ਤੁਸੀਂ ਗਰੁੱਪ ਵਿੱਚ ਸ਼ੇਅਰ ਕਰ ਦਿਓ ਹੋ ਸਕਦਾ ਇੱਕ ਹੋਰ ਸੰਗਤ ਕਿ ਤੁਸੀਂ ਦੁਬਾਰਾ ਆ ਸਕੋਗੇ ਹਨਾ ਜਦ ਕਨੈਕਸ਼ਨ ਕਲੀਅਰ ਹੋ ਗਈ ਜਦੋਂ ਅਸੀਂ ਪੜ੍ਹਨਾ ਜੇ ਨਾ ਫਿਰ ਅਸੀਂ ਦੁਬਾਰਾ ਗੱਲ ਕਰ ਸਕਦੇ ਹਾਂ ਹਾਂ ਇਹ ਹੋ ਸਕਦਾ ਅਸੀਂ ਅਗਲੇ ਐਪੀਸੋਡ ਦੇ ਵਿੱਚ ਦੁਬਾਰਾ ਜੁੜ ਸਕਦੇ ਹਾਂ ਤੇ ਮੈਂ ਪੀਡੀਐਫ ਤਾਂ ਮੁਹੱਈਆ ਕਰਵਾ ਦਿਆਂਗਾ ਕੋਈ ਮੁਸ਼ਕਲ ਨਹੀਂ ਬਸ ਉਹ ਤੁਸੀਂ ਕਰਵਾ ਦੇਣਾ ਹਾਂ ਜੀ ਪੀਡੀਐਫ ਤੁਸੀਂ ਕਰਵਾ ਦੇਣਾ ਤਾਂ ਕਿ ਫਿਰ ਉਹ ਸ਼ੇਅਰ ਹੋ ਜਾਏਗੀ ਤੇ ਫਿਰ ਪੜ੍ਹੀ ਜਾਏਗੀ ਕਿਉਂਕਿ ਸਾਊਂਡ ਦਾ ਮਸਲਾ ਸੀ ਆਵਾਜ਼ ਦਾ ਹਾਂ ਨਹੀਂ ਤੁਸੀਂ ਆਪਣੇ ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਸੈਕਸ਼ਨ ਉਹ ਰੱਖ ਲਿਓ ਬੇਸ਼ੱਕ ਆਪਾਂ ਉਹਦੇ ਤੇ ਦੁਬਾਰਾ ਜੁੜ ਕੇ ਗੱਲ ਕਰ ਸਕਦੇ ਹਾਂ ਹਾਂਜੀ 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 ਕਰਕੇ ਹੋਰ ਵੀ ਤੁਹਾਡੀ ਆਵਾਜ਼ ਜਿੱਦਾਂ ਹਨਾ ਜਿੱਦਾਂ ਬਹੁਤ ਡੂੰਘੇ ਥਾਂ 'ਚ ਬੈਠੇ ਹੁੰਦੇ ਏਦਾਂ ਆਉਂਦੀ ਆ ਜਿੱਦਾਂ ਆਪਣੀ ਆਵਾਜ਼ ਚ ਬੋਲ ਦਿਓ ਬੋਲ ਕੇ ਮੈਨੂੰ ਭੇਜ ਦਿਓ ਤੇ ਮੈਂ ਇਹਦੇ ਚ ਗਰੁੱਪ ਚ ਸ਼ੇਅਰ ਕਰ ਦਿਆਂਗਾ ਫਿਰ ਗੁਰਮੁਖੀ ਸ਼ਾਹਮੁਖੀ ਦਾ ਰੌਲਾ ਹੀ ਖਤਮ ਹੋ ਜਾਏਗਾ ਸਾਰੇ ਸੁਣ ਲੈਣਗੇ ਆਰਾਮ ਨਾਲ ਜਿੰਨੀ ਕਹਾਣੀ ਮੈਨੂੰ ਸਮਝ ਆਈ ਹੈ ਇੱਕ ਬਹੁਤ ਖੂਬਸੂਰਤ ਕਹਾਣੀ ਹੈ ਉਹ ਕਹਾਣੀ ਦਾ ਕਮਾਲ ਇਹੀ ਹੁੰਦਾ ਤੁਸੀਂ ਵਿੱਚੋਂ ਚੁੱਕੋ ਤੇ ਵਿੱਚੋਂ ਹੀ ਉਹਨੂੰ ਖਤਮ ਕਰ ਦਿਓ ਤੇ ਉਹ ਇਸ ਤਰ੍ਹਾਂ ਇੱਕ ਚੱਲਦੀ ਚੱਲਦੀ ਹਯਾਤੀ ਤੋਂ ਸ਼ੁਰੂ ਹੁੰਦੀ ਹੈ ਦੋ ਬੰਦਿਆਂ ਦੀ ਕਹਾਣੀ ਹੈ ਔਰ ਰੀਤਲ ਉਹਦੇ ਵਿੱਚ ਔਰ ਸਾਰਾ ਛੋਟੀਆਂ ਛੋਟੀਆਂ ਗੱਲਾਂ ਨਾਲ ਇੱਕ ਪੂਰਾ ਇੱਕ ਜੀਵਨ ਜਿਹੜਾ ਉਹਨਾਂ ਨੇ ਬੁਣਿਆ ਉਹਦੇ ਵਿੱਚ ਤੇ ਉਹ ਜਦੋਂ ਅਸੀਂ ਪੂਰਾ ਡਿਟੇਲ ਨਾਲ ਪੜ੍ਹਾਂਗੇ ਤੇ ਜ਼ਿਆਦਾ ਮਜ਼ਾ ਆਏਗਾ ਕਾਫੀ ਡੂੰਘੀ ਹੈ ਕਹਾਣੀ ਥੋੜ੍ਹੀ ਜਿਹੀ ਇੱਕ ਬਿਲਕੁਲ ਆਵਾਜ਼ ਅਗਰ ਸਾਫ਼ ਹੁੰਦੀ ਤੇ ਸ਼ਾਇਦ ਜ਼ਿਆਦਾ ਬਿਹਤਰ ਤਰੀਕੇ ਨਾਲ ਅਸੀਂ ਸਮਝ ਲੈਂਦੇ ਲੇਕਿਨ ਕਹਾਣੀ ਹੈ ਬੜੀ ਮਜ਼ੇਦਾਰ ਔਰ ਪੜ੍ਹਨੀ ਚਾਹੀਦੀ ਔਰ ਗੱਲ ਵੀ ਕਰਨੀ ਚਾਹੀਦੀ ਹਾਂਜੀ ਫਿਰ ਤੁਸੀਂ ਫਿਰ ਇਹ ਕਰਨਾ ਕਿ ਜਿਸ ਵੀ ਫਾਰਮ ਚ ਹੋ ਸਕੇ ਤੁਸੀਂ ਇਹਨੂੰ ਸ਼ੇਅਰ ਕਰ ਦੇਣਾ ਮੈਂ ਜ਼ਰੂਰ ਮੈਂ ਕੱਲ੍ਹ ਸਵੇਰ ਨੂੰ ਜ਼ਰੂਰ ਭੇਜ ਦਿਆਂਗਾ ਮਤਲਬ ਪੀਡੀਐਫ ਵੀ ਭੇਜ ਦਾਂਗਾ ਉਹਦੀ ਆਡੀਓ ਵੀ ਭੇਜ ਦਾਂਗਾ ਕੋਈ ਗੁੱਡ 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 But can I just sorry, can I just say though, there were some very beautiful poetic bits. I just wish that I could hear properly. Sorry. I think there's a good comparison of the Punjab that was and the way it is now. So there's similar comparisons there, but we just need to look a bit more at them. Yeah. Mere khala jidan Zubair Hora ne keha ke motiyan motiyan gallan jo sanu samajh aiyan ਉਹਦੇ ਬਾਰੇ ਥੋੜੀ ਜਿਹੀ ਗੱਲ ਕਰ ਸਕਦੇ ਹਾਂ ਇਹ ਤਾਂ ਇੱਕ ਤਾਂ ਦੋ ਬੰਦਿਆਂ ਦੀਆਂ ਗੱਲਾਂ ਨੇ ਜਿਹੜੀਆਂ ਕਿ ਆਪਣੀ ਸ਼ਰਾਬ ਪੀਂਦੇ ਨੇ ਵਾਕਈ ਉਹ ਸ਼ਰਾਬ ਪੀਂਦੇ ਨੇ ਗੱਲਾਂ ਕਰਨ ਲਈ ਜਾਂ ਕਿ ਸ਼ਰਾਬ ਲਈ ਗੱਲਾਂ ਕਰਦੇ ਨੇ ਕਲੋਜ਼ਨੈਸ ਦੀ ਗੱਲ ਹੈ ਐਗਜ਼ਾਮਪਲ ਜਿਹੜੀ ਖਾਸ ਕਰਕੇ ਖਿੱਦੋ ਦੀਆਂ ਲੀਰਾਂ ਦੀ ਗੱਲ ਪਿੰਡਾਂ ਵਿੱਚ ਖਿੱਦੋ ਬਣਾਉਂਦੇ ਨੇ ਛੋਟਾ ਛੋਟਾ ਪੁਰਾਣੀਆਂ ਟੁਕੜੀਆਂ ਕੱਪੜਿਆਂ ਚੀਜ਼ਾਂ ਨੂੰ ਲੈ ਕੇ ਵਿੱਚ ਪਾਈ ਜਾਂਦੇ ਨੇ ਉਹਨੂੰ ਖੋਲੀ ਜਾਓ ਬਾਅਦ ਦੇ ਵਿੱਚ ਨਿਕਲਦਾ ਤਾਂ ਕੁਛ ਨਹੀਂ ਪਰ ਇੱਕ ਇੱਕ ਲੀਰ ਦੇ ਅੰਦਰ ਐਡੀ ਵੱਡੀ ਪੁਰਾਣੀ ਹਿਸਟਰੀ ਹੁੰਦੀ ਆ ਪ੍ਰੋਬਲਮ ਹੁੰਦੀ ਆ ਯਾਦਾਂ ਰਲੀਆਂ ਹੁੰਦੀਆਂ ਉਹ ਐਗਜ਼ਾਮਪਲ ਜਿਹੜੀ ਆ ਬੜੀ ਮੈਨੂੰ ਪਸੰਦ ਆਈ ਆ ਔਰ ਇੱਕ ਜਿਹੜੇ ਕਹਿੰਦੇ ਨੇ ਕਿ ਸ਼ਰਾਬ ਦੀ ਕੁੜੱਤਨ ਔਰ ਜ਼ਿੰਦਗੀ ਦੀ ਕੁੜੱਤਨ ਜਿਹੜੀ ਆ ਔਰ ਸ਼ਰਾਬ ਪੀਣ ਤੋਂ ਬਿਨਾਂ ਉਹਨਾਂ ਦੀਆਂ ਸਾਂਝ ਦੀਆਂ ਗੱਲਾਂ ਕਰਨ ਦੇ ਵਿਚਕਾਰ ਮੇਰੇ ਖਿਆਲ ਜਿੰਨੀ ਉਹਨਾਂ ਦੀ ਜਾਂ ਕਈ ਵਾਰੀ ਕਹਿੰਦੇ ਨੇ ਕਿ ਮਤਲਬ ਦੀ ਯਾਰੀ ਦੋਸਤੀ ਆ ਜਾਂ ਉਹਨਾਂ ਦੀ ਇੱਕ ਹੈਲਪਲੈਸਨੈਸ ਦਿਖਾਈ ਆ ਕਿ ਉਹਨਾਂ ਦੇ ਆਊਟ ਆਫ ਕੰਟਰੋਲ ਗੱਲ ਹੈ ਪ੍ਰੋਬਲਮਸ ਹੈ ਨੇ ਜ਼ਿੰਦਗੀ ਦੀਆਂ ਪਰ ਉਹ ਕਰ ਕੁਛ ਨਹੀਂ ਸਕਦੇ
ਸੋ ਥੋੜੀ ਥੋੜੀਆਂ ਗੱਲਾਂ ਜੋ ਸਮਝ ਆਈਆਂ ਨੇ ਪਰ ਇਹਨੂੰ ਬਾਰ ਬਾਰ ਪੜ੍ਹਾਂਗੇ ਬੜਾ ਮੈਨੂੰ ਤਾਂ ਲੱਗਦਾ ਬਹੁਤ ਜ਼ਿਆਦਾ ਮਜ਼ਾ ਆਏਗਾ ਤੁਸੀਂ ਪੋਸਟ ਕਰੋ ਔਰ ਭਰ ਕੇ ਗੱਲ ਹੋਏਗੀ ਨੈਕਸਟ ਟਾਈਮ ਜਦ ਆਪਾਂ ਜਦੋਂ ਵੀ ਟਾਈਮ ਮਿਲੇਗਾ ਸਾਨੂੰ ਜੀ ਜੀ ਮੈਂ ਭੇਜ ਦਿਆਂਗਾ ਪੀਡੀਐਫ ਤਾਂ ਮੈਂ ਹੁਣੇ ਭੇਜ ਦਿਆਂਗਾ ਜ਼ਬੈਰ ਉਹਨਾਂ ਨੂੰ ਹਾਂਜੀ ਮੈਂ ਰਿਕਾਰਡਿੰਗ ਜਿਹੜੀ ਆ ਨਾ ਉਹ ਬੰਦ ਕਰਨ ਲੱਗਾ ਜੇ ਠੀਕ ਹੈ ਜੀ ਮਨਜ਼ੂਰ ਜੀ ਰਿਕਾਰਡਿੰਗ ਬੰਦ ਕਰ ਦਿਓ ਮੇਰਾ ਸਿਮਰਨ ਜੀ ਨੂੰ ਇੱਕ ਸਵਾਲ ਹੈ ਅਸੀਂ ਤੇ ਪੂਰੀ ਉਮਰ ਇਹ ਸੁਣਿਆ ਮੂਵੀਆਂ ਦੇਖ ਕੇ ਸਿਮਰਨ ਤੇ ਲੜਕੀਆਂ ਦਾ ਨਾਂ ਹੁੰਦਾ ਤੇ ਲੜਕਿਆਂ ਦਾ ਵੀ ਹੁੰਦਾ